ਜਿਹੜਾ ਸੂਬੇ ਦਾ ਸਟੇਟਸ ਸੀਗਾ ਜੰਮੂ ਅਤੇ ਕਸ਼ਮੀਰ ਨੂੰ, ਉਹ ਤੋੜ ਕੇ ਕਸ਼ਮੀਰ, ਜੰਮੂ ਕਸ਼ਮੀਰ ਅਤੇ ਲੱਦਾਖ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਹੈ। ਲੱਦਾਖ ਵਾਲਾ ਖੇਮਾ ਬਾਗੋ ਬਾਗ ਹੈ ਕਿਉਂਕਿ ਉੱਥੇ ਮੁਸਲਿਮ ਬਹੁ ਗਿਣਤੀ ਘੱਟ ਹੈ। ਖਤਮ ਹੋਵੇਗਾ ਮੇਰੀ ਸਮਝ ਮੁਤਾਬਕ ਫੈਸਲਾ, ਇਹ ਅਸਾਰੂ ਨਹੀਂ, ਇੱਕ ਬੜਾ ਫੈਸਲਾ ਕਹਿ ਲਈਏ ਦਰਦਨਾਕ ਫੈਸਲਾ ਵਾ, ਕਿਉਂਕਿ ਕਦੇ ਯੂਨੀ ਟੈਰੀਟਰੀ ਤੋਂ ਸਟੇਟ ਤੇ ਹੋਂਦ ਵਿੱਚ ਆਏ ਨੇ, ਪਰ ਸਟੇਟ ਨੂੰ ਤੋੜ ਕੇ ਉਹਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਤੇ ਸੈਂਟਰ ਨੇ ਆਪਣੇ ਅਧਿਕਾਰ ਖੇਤਰ ਚ ਲੈ ਆਉਣਾ, ਇਹ ਵੀ ਗੱਲ ਇੱਕ ਨਵੀਂ ਆ। ਜਿੱਥੇ ਇੱਥੇ ਅੱਜ ਅਧਿਕਾਰ ਦਿੱਤੇ ਗਏ ਨੇ ਜੇ ਐਂਡ ਕੇ ਵਿੱਚ ਭਾਈ ਕੋਈ ਵੀ ਪ੍ਰਾਪਰਟੀ ਖਰੀਦ, ਕਹਿਣ ਦਾ ਭਾਵ ਧਾਰਾ 370-35A ਦੀ ਜੋ ਵੀ ਸਨ ਉਹਨਾਂ ਨੂੰ ਅਧਿਕਾਰ ਮਿਲੇ ਉਹ ਖੋਹ ਕੇ ਇੱਧਰ ਨੂੰ ਤੇ ਲਾਗੂ ਕਰਤਾ। ਕੀ ਹਿਮਾਚਲ ਦੇ ਹੋਰ ਦੋ ਤਿੰਨ ਸਟੇਟਾਂ ਨੇ ਜਿੱਥੇ ਇਹੋ ਹੀ ਲਾਅ ਕੰਮ ਕਰਦਾ, ਸਿਰਫ ਉੱਥੇ ਇਹ ਧਾਰਾ 370-35A ਨਹੀਂ ਸੀ ਲਾਗੂ, ਪਰ ਪ੍ਰਾਪਰਟੀ ਖਰੀਦਣ ਦਾ ਉਹਨਾਂ ਸਟੇਟਾਂ 'ਚ ਵੀ ਨਹੀਂ ਦਾ ਹੈਗਾ ਅਧਿਕਾਰ। ਕਸ਼ਮੀਰ ਟਾਰਗੇਟ 'ਤੇ ਸੀ, ਪਾਕਿਸਤਾਨ ਨੇ ਵੀ ਇਸ ਮਾਮਲੇ ਨੂੰ ਲੈ ਕੇ ਇੰਟਰਨੈਸ਼ਨਲ ਸਹਾਰਾ ਮੰਗਿਆ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਮੁੱਦਾ ਬਹੁਤ ਚਰਚਾ ਦੇ ਵਿੱਚ ਹੈ। ਮੋਦੀ ਸਰਕਾਰ ਦਾ ਕਹਿਣਾ ਕਿ ਭ੍ਰਿਸ਼ਟਾਚਾਰ, ਅੱਤਵਾਦ ਨੂੰ ਖਤਮ ਕਰਨ ਅਤੇ ਦੇਸ਼ ਨੂੰ ਅੱਤਵਾਦ ਤੋਂ ਮੁਕਤ ਕਰਨ ਵਾਸਤੇ ਧਾਰਾ 370-35 ਦਾ ਖਾਤਮਾ ਜ਼ਰੂਰੀ ਸੀ। ਹਿਮਾਚਲ ਦੇ ਹੋਰ ਦੋ ਤਿੰਨ ਸਟੇਟਾਂ ਨੇ ਜਿੱਥੇ ਇਹੋ ਹੀ ਲਾਅ ਕੰਮ ਕਰਦਾ, ਸਿਰਫ ਉੱਥੇ ਇਹ ਧਾਰਾ 370-35A ਨਹੀਂ ਸੀ ਲਾਗੂ, ਪਰ ਪ੍ਰਾਪਰਟੀ ਖਰੀਦਣ ਦਾ ਉਹਨਾਂ ਸਟੇਟਾਂ 'ਚ ਵੀ ਨਹੀਂ ਦਾ ਹੈਗਾ ਅਧਿਕਾਰ। ਜੋ ਨੀ ਉਹ ਤੋੜੀਆਂ ਉੱਥੇ ਕਿਉਂ ਨੀ ਇਹ ਫਾਰਮੂਲਾ ਲਾਗੂ ਕੀਤਾ, ਕਿਉਂਕਿ ਉੱਥੇ BJP ਦੀ ਸਰਕਾਰ ਆ। ਇਹ ਤੇ ਬਹਾਨੇ ਨੇ, ਐਕਸਕਿਊਜ਼ ਨੇ, ਐਵੇਂ ਫਾਲਤੂ ਦੇ ਸਿੱਧਾ ਕਹਿਣ ਕੇ ਅਸੀਂ ਨਹੀਂ ਰੱਖਣੀ ਗੱਲ ਖਤਮ। ਇਹ ਹਿੰਦੂ ਦਾ ਪੱਤਾ ਜਿਹੜਾ ਵਾ ਇੰਨਾ ਲਾਰਜ ਸਕੇਲ ਤੇ ਹਿੰਦੁਸਤਾਨ ਵਿੱਚ ਲਾਗੂ ਕਰਨ ਵਾਲ ਨੂੰ ਵਧਣ ਡਏ ਨੇ। ਮੈਂ ਸਮਝਣਾ ਕਿਤੇ ਭਲਾ ਹੋਏ ਲੋਕਾਂ ਦਾ ਜੇ ਆਪਣੀ ਬੁੱਧੀ ਤੋਂ ਕੰਮ ਲੈ ਕੇ ਚੁੱਪ ਕੀਤੇ ਰਹਿਣ, ਪਰ ਇਹ ਬਾਲ ਨੂੰ ਜਿੰਨਾ ਆਂਦੇ ਨੇ ਦਬਾਈਏ ਦੱਬੀ ਰੱਖੋ ਦੱਬਿਆ ਰਹੇਗਾ, ਤੇ ਜਰਾ ਕੇ ਢਿੱਡ ਦਿੱਤੀ ਉਹ ਤਾਂ ਨੂੰ ਗੁੜਕਦਾ ਵਾ। ਅੱਜ ਭੇਜ ਕੇ ਫੋਰਸਾਂ ਦੀ ਫੌਜੀ ਦਲ ਫੌਜ ਇਹਨਾਂ ਨੇ ਜਿਵੇਂ ਉੱਥੇ ਦਫਾ 144 ਲਾ ਕੇ ਲੀਡਰਾਂ ਨੂੰ ਘਰਾਂ 'ਚ ਨਜ਼ਰਬੰਦ ਕਰਕੇ ਇਹ ਸਾਰਾ ਕੁਝ ਕੀਤਾ, ਅਮਰਨਾਥ ਦੇ ਯਾਤਰੀਆਂ ਨੂੰ ਕਹਿ ਦਿੱਤਾ ਇੱਥੇ ਕੋਈ ਵੱਡਾ ਹੋਣ ਵਾਲਾ ਵਾ, ਭਾਵ ਜਿਵੇਂ ਅੱਤਵਾਦੀ ਧਮਾਕਾ ਕਰ ਦੇਣਗੇ ਪਰ ਸਾਨੂੰ ਸੂਹ ਮਿਲੀ ਆ ਵਾਪਸ ਮੁੜ ਜਾਓ। ਇਹ ਸਾਰਾ ਕੁਝ ਪ੍ਰੀ ਪਲੈਨ ਨਾਲ ਹੋਇਆ ਵਾ। ਹੈਲੋ ਗਲੋਬਲ ਪੰਜਾਬ ਪ੍ਰੋਗਰਾਮ ਦੇ ਦਾਨਿਸ਼ਵੰਦ ਦਰਸ਼ਕਾਂ ਦਾ ਇਸ ਪ੍ਰੋਗਰਾਮ ਦੇ ਵਿੱਚ ਪਰਮਿੰਦਰ ਸਿੰਘ ਟਿਵਾਣਾ ਵੱਲੋਂ ਸਵਾਗਤ। ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ, ਅਦਾਬ। ਗਲੋਬਲ ਪੰਜਾਬ ਟੈਲੀਵਿਜ਼ਨ ਅਮਰੀਕਾ, ਚੈਨਲ ਪੰਜਾਬੀ TV ਕੈਨੇਡਾ ਅਤੇ D5 ਚੈਨਲ ਦੇ ਸਤਿਕਾਰਯੋਗ ਦਰਸ਼ਕੋ, ਇਹ ਪ੍ਰੋਗਰਾਮ ਭਾਰਤੀ ਸਮੇਂ ਮੁਤਾਬਕ ਮੰਗਲਵਾਰ ਤੋਂ ਸ਼ਨੀਵਾਰ 5 ਦਿਨ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਔਨ ਏਅਰ ਹੁੰਦਾ ਹੈ। ਇਸ ਪ੍ਰੋਗਰਾਮ ਦੇ ਵਿੱਚ ਆਪਾਂ ਵੱਖ ਵੱਖ ਮੁੱਦਿਆਂ 'ਤੇ ਗੱਲਬਾਤ ਕਰਦੇ ਹਾਂ ਅਤੇ ਇਸ ਪ੍ਰੋਗਰਾਮ ਦਾ ਰਿਪੀਟ ਤੁਸੀਂ ਸਾਡੇ ਕੈਨੇਡਾ ਵਾਲੇ ਚੈਨਲ ਪੰਜਾਬੀ ਦੇ ਨਾਂ 'ਤੇ ਬਣੇ YouTube ਪੇਜ 'ਤੇ ਵੇਖ ਸਕਦੇ ਹੋ ਅਤੇ ਚੈਨਲ ਪੰਜਾਬੀ ਨੂੰ ਕੈਨੇਡਾ ਦੇ ਚਾਰੋਂ ਪ੍ਰਮੁੱਖ ਕੇਬਲ ਨੈਟਵਰਕ ਨੇ ਜੋ ਰੋਜ਼ਰ, ਬੈੱਲ, ਸ਼ਾਹ ਅਤੇ ਟੈਲਸ 'ਤੇ ਵੇਖਿਆ ਜਾ ਸਕਦਾ ਹੈ। ਗਲੋਬਲ ਪੰਜਾਬ ਟੈਲੀਵਿਜ਼ਨ ਦੀ ਐਪ ਤੁਸੀਂ ਜਿਹੜੀ ਹੈ ਜ਼ਰੂਰ ਡਾਊਨਲੋਡ ਕਰੋ ਤਾਂ ਜੋ ਤੁਸੀਂ ਗਲੋਬਲ ਪੰਜਾਬ ਨੈਟਵਰਕ ਦੇ ਸਾਰੇ ਪ੍ਰੋਗਰਾਮ ਬੜੇ ਆਰਾਮ ਦੇ ਨਾਲ, ਆਸਾਨੀ ਦੇ ਨਾਲ ਵੇਖ ਸਕੋ। ਸੋ ਗਲੋਬਲ ਪੰਜਾਬ ਦੀ ਐਪ ਜ਼ਰੂਰ ਡਾਊਨਲੋਡ ਕਰੋ। ਇਸ ਪ੍ਰੋਗਰਾਮ ਦੇ ਵਿੱਚ ਅੱਜ ਆਪਣੀ ਗੱਲਬਾਤ ਦਾ ਵਿਸ਼ਾ ਕਸ਼ਮੀਰ ਦਾ ਮੁੱਦਾ ਹੈ।
ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੱਲ੍ਹ ਇਹ ਕਾਨੂੰਨ ਬਣਾਉਣ ਵੱਲ ਨੂੰ ਕਦਮ ਪੁੱਟ ਲਿਆ ਕਿ ਕਸ਼ਮੀਰ ਹੁਣ ਸਟੇਟ ਨਹੀਂ ਰਹੇਗਾ। ਭਾਰਤ ਦੇ ਸੂਬੇ 29 ਤੋਂ 28 ਹੋ ਗਏ ਨੇ, ਜਾਣੀ ਕਿ ਜਿਹੜਾ ਸੂਬੇ ਦਾ ਸਟੇਟ ਸੀਗਾ ਜੰਮੂ ਅਤੇ ਕਸ਼ਮੀਰ ਨੂੰ, ਉਹ ਤੋੜ ਕੇ ਕਸ਼ਮੀਰ, ਜੰਮੂ ਕਸ਼ਮੀਰ ਅਤੇ ਲੱਦਾਖ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਲੱਦਾਖ ਵਾਲਾ ਖੇਮਾ ਬਾਗੋ ਬਾਗ ਹੈ ਕਿਉਂਕਿ ਉੱਥੇ ਮੁਸਲਿਮ ਬਹੁ ਗਿਣਤੀ ਘੱਟ ਹੈ, ਪਰ ਜੰਮੂ ਕਸ਼ਮੀਰ ਪਾਕਿਸਤਾਨ ਅਤੇ ਮੁਸਲਿਮ ਵਰਗ ਅਤੇ ਅਪੋਜੀਸ਼ਨ ਪਾਰਟੀਆਂ ਨਿਰਾਸ਼ ਨੇ। 9 ਪਾਰਟੀਆਂ ਇਸ ਬਿੱਲ ਦੇ ਵਿਰੋਧ ਦੇ ਵਿੱਚ ਸੀ ਅਤੇ 11 ਪਾਰਟੀਆਂ ਇਸ ਬਿੱਲ ਦੇ ਹੱਕ ਦੇ ਵਿੱਚ ਨੇ। ਕਸ਼ਮੀਰ ਨੂੰ ਭਾਰਤੀ ਸੰਵਿਧਾਨ ਦੀ ਧਾਰਾ ਦੇ ਅਧੀਨ ਇਹ ਸਪੈਸ਼ਲ ਸਟੇਟਸ ਮਿਲਿਆ ਸੀ, ਜਿਸ ਨੂੰ ਮੋਦੀ ਸਰਕਾਰ ਆਪਣੇ ਏਜੰਡੇ 'ਤੇ ਲੈ ਕੇ ਆਈ ਸੀ ਅਤੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਵਾਅਦਾ ਕੀਤਾ ਸੀ ਕਿ ਅਗਰ ਉਹਨਾਂ ਦੀ ਸਰਕਾਰ ਦੁਬਾਰਾ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਧਾਰਾ 370 ਅਤੇ ਧਾਰਾ 35 ਏ, ਜਿਹੜੀ ਕਿ ਬਾਹਰੀ ਵਿਅਕਤੀਆਂ ਨੂੰ ਕਸ਼ਮੀਰ ਦੇ ਵਿੱਚ ਜਾਇਦਾਦ ਖਰੀਦਣ ਤੋਂ ਰੋਕਦੀ ਹੈ, ਉਹ ਧਾਰਾਵਾਂ ਖਤਮ ਕੀਤੀਆਂ ਜਾਣਗੀਆਂ। ਹਾਲਾਂਕਿ ਇਸ ਤਰ੍ਹਾਂ ਦੀਆਂ ਧਾਰਾ ਹਿਮਾਚਲ 'ਚ ਵੀ ਨੇ, ਹਿਮਾਚਲ 'ਚ ਵੀ ਕੋਈ ਗੈਰ ਹਿਮਾਚਲੀ ਉੱਥੇ ਜਗ੍ਹਾ ਨਹੀਂ ਖਰੀਦ ਸਕਦਾ, ਪਰ ਕਸ਼ਮੀਰ ਟਾਰਗੇਟ 'ਤੇ ਸੀ। ਪਾਕਿਸਤਾਨ ਨੇ ਵੀ ਇਸ ਮਾਮਲੇ ਨੂੰ ਲੈ ਕੇ ਇੰਟਰਨੈਸ਼ਨਲ ਸਹਾਰਾ ਮੰਗਿਆ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਮੁੱਦਾ ਬਹੁਤ ਚਰਚਾ ਦੇ ਵਿੱਚ ਹੈ। ਮੋਦੀ ਸਰਕਾਰ ਦਾ ਕਹਿਣਾ ਕਿ ਭ੍ਰਿਸ਼ਟਾਚਾਰ, ਅੱਤਵਾਦ ਨੂੰ ਖਤਮ ਕਰਨ ਅਤੇ ਦੇਸ਼ ਨੂੰ ਅੱਤਵਾਦ ਤੋਂ ਮੁਕਤ ਕਰਨ ਵਾਸਤੇ ਧਾਰਾ 370-35 ਦਾ ਖਾਤਮਾ ਜ਼ਰੂਰੀ ਸੀ। ਅਤੇ ਹੁਣ ਜੰਮੂ ਅਤੇ ਕਸ਼ਮੀਰ ਦਿੱਲੀ ਸਰਕਾਰ ਦੀ ਤਰ੍ਹਾਂ ਹੋਵੇਗਾ, ਜਿੱਥੇ ਮੁੱਖ ਮੰਤਰੀ ਦੀ ਬਹੁਤੀ ਨਹੀਂ ਚੱਲੇਗੀ, ਅਤੇ ਲੱਦਾਖ ਦੇ ਵਿੱਚ ਮੁੱਖ ਮੰਤਰੀ ਰਹੇਗਾ ਨਹੀਂ, ਉੱਥੇ ਕੇਂਦਰ ਦਾ ਹੀ ਗਵਰਨਰ ਆਪਣਾ ਰਾਜ ਭਾਗ ਚਲਾਵੇਗਾ ਚੰਡੀਗੜ੍ਹ ਦੀ ਤਰ੍ਹਾਂ। ਸੋ ਇਹ ਦੋਨਾਂ ਕੇਂਦਰ ਸ਼ਾਸਿਤ ਪ੍ਰਦੇਸ਼ ਬਣ ਗਏ ਨੇ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਇਸ ਦਾ ਵਿਰੋਧ ਕੀਤਾ। ਇਸ ਮੁੱਦੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਬੜੇ ਵਿਚਾਰ ਨੇ, ਤੁਹਾਡੇ ਇਸ ਦੇ ਵਿੱਚ ਕੀ ਵਿਚਾਰ ਨੇ ਉਸ ਦੇ ਵਾਸਤੇ ਆਪ ਦਾ ਸਵਾਗਤ ਹੈ। ਅਤੇ ਫੋਨ ਨੰਬਰ ਪਟਿਆਲਾ ਸਟੂਡੀਓ ਦਾ 0175-5156, ਅਮੈਰੀਕਾ ਦਾ ਆਪਣਾ ਨੰਬਰ ਹੈ 201-301-2785। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੁੰਦੇ ਹੋ ਕਸ਼ਮੀਰ ਮੁੱਦੇ ਤੇ? ਸਤਿ ਸ਼੍ਰੀ ਅਕਾਲ ਟਵਾਣਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਕੁਲਵੰਤ ਸਿੰਘ ਜੀ। ਕੁਲਵੰਤ ਸਿੰਘ ਜੀ, ਕੀ ਲੱਗਦਾ ਹੈ ਜਿਹੜਾ ਇਹ ਫੈਸਲਾ ਲਿਆ ਭਾਰਤ ਸਰਕਾਰ ਨੇ, ਕੀ ਵਾਕਈ ਅੱਤਵਾਦ ਖਤਮ ਹੋਵੇਗਾ? ਮੇਰੀ ਸਮਝ ਮੁਤਾਬਕ ਫੈਸਲਾ ਇਹ ਅਸਾਰੂ ਨਹੀਂ, ਇੱਕ ਬੜਾ ਫੈਸਲਾ ਕਹਿ ਦਈਏ ਦਰਦਨਾਕ ਫੈਸਲਾ ਵਾ, ਕਿਉਂਕਿ ਕਦੇ ਯੂਨੀ ਟੈਰੀਟਰੀ ਤੋਂ ਸਟੇਟ ਤੇ ਹੋਂਦ ਵਿੱਚ ਆਏ ਨੇ, ਪਰ ਸਟੇਟ ਨੂੰ ਤੋੜ ਕੇ ਉਹਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਤੇ ਸੈਂਟਰ ਨੇ ਆਪਣੇ ਅਧਿਕਾਰ ਖੇਤਰ 'ਚ ਲੈ ਆਉਣਾ, ਇਹ ਵੀ ਗੱਲ ਇੱਕ ਨਵੀਂ ਆ। ਜਿੱਥੇ ਇੱਥੇ ਅੱਜ ਅਧਿਕਾਰ ਦਿੱਤੇ ਗਏ ਨੇ ਜੇ ਐਂਡ ਕੇ ਵਿੱਚ ਭਾਈ ਕੋਈ ਵੀ ਪ੍ਰਾਪਰਟੀ ਖਰੀਦ, ਕਹਿਣ ਦਾ ਭਾਵ ਧਾਰਾ 370-35 ਏ ਅਧੀਨ ਜੋ ਵੀ ਸਨ ਉਹਨਾਂ ਨੂੰ ਅਧਿਕਾਰ ਮਿਲੇ ਉਹ ਖੋਹ ਕੇ ਇੱਧਰ ਨੂੰ ਤੇ ਲਾਗੂ ਕਰਤਾ। ਕੀ ਹਿਮਾਚਲ ਦੇ ਹੋਰ ਦੋ ਤਿੰਨ ਸਟੇਟਾਂ ਨੇ ਜਿੱਥੇ ਇਹੋ ਹੀ ਲਾਅ ਕੰਮ ਕਰਦਾ, ਸਿਰਫ ਉੱਥੇ ਇਹ ਧਾਰਾ 370-35 ਏ ਨਹੀਂ ਸੀ ਲਾਗੂ, ਪਰ ਪ੍ਰਾਪਰਟੀ ਖਰੀਦਣ ਦਾ ਤੇ ਉਹਨਾਂ ਸਟੇਟਾਂ 'ਚ ਵੀ ਨੀ ਗਾ ਹੈਗਾ ਅਧਿਕਾਰ, ਏ ਕਿਉਂ ਨੀ ਉਹ ਤੋੜੀਆਂ ਤੇ ਉਹ ਉੱਥੇ ਕਿਉਂ ਨੀ ਇਹ ਫਾਰਮੂਲਾ ਲਾਗੂ ਕੀਤਾ, ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਆ। ਇਹ ਹਿੰਦੂ ਦਾ ਪੱਤਾ ਜਿਹੜਾ ਵਾ ਇੰਨਾ ਲਾਰਜ ਸਕੇਲ ਤੇ ਹਿੰਦੁਸਤਾਨ ਵਿੱਚ ਲਾਗੂ ਕਰਨ ਵੱਲ ਨੂੰ ਵਧਣ ਡਏ ਨੇ, ਮੈਂ ਸਮਝਣਾ ਕਿਤੇ ਭਰਾ ਹੋਏ ਲੋਕਾਂ ਦਾ ਜੇ ਆਪਣੀ ਬੁੱਧੀ ਤੋਂ ਕੰਮ ਲੈ ਕੇ ਚੁੱਪ ਕੀਤੇ ਰਹਿਣ, ਪਰ ਇਹ ਬਾਲ ਨੂੰ ਜਿੰਨਾ ਆਉਂਦੇ ਨੇ ਦਬਾਈਏ ਦੱਬੀ ਰੱਖੋ ਦੱਬਿਆ ਰਹੇਗਾ, ਤੇ ਜਰਾ ਕਿ ਢਿੱਡ ਦਿੱਤੀ ਉਹ ਤਾਂ ਨੂੰ ਬੁੜਕਦਾ ਵਾ। ਅੱਜ ਭੇਜ ਕੇ ਫੋਰਸਾਂ ਨੀ ਫੌਜੀ ਦਲ ਇਹ ਫੌਜ ਇਹਨਾਂ ਨੇ ਜਿਵੇਂ ਉੱਥੇ ਦਫਾ 144 ਲਾ ਕੇ ਲੀਡਰਾਂ ਨੂੰ ਘਰਾਂ 'ਚ ਨਜ਼ਰਬੰਦ ਕਰਕੇ
ਇਹ ਸਾਰਾ ਕੁਝ ਕੀਤਾ ਅਮਰਨਾਥ ਦੇ ਯਾਤਰੀਆਂ ਨੂੰ ਕਹਿਤਾ ਇੱਥੇ ਕੋਈ ਵੱਡਾ ਹੋਣ ਵਾਲਾ ਵਾ, ਭਾਵ ਜਿਵੇਂ ਅੱਤਵਾਦੀ ਧਮਾਕਾ ਕਰਨਗੇ ਭਾਈ ਸਾਨੂੰ ਸੂਹ ਮਿਲੀ ਆ ਵਾਪਸ ਮੁੜ ਜਾਓ। ਇਹ ਸਾਰਾ ਕੁਝ ਪ੍ਰੀ ਪਲੈਨ ਨਾਲ ਹੋਇਆ ਵਾ, ਜਿਹੜਾ ਕਿ ਮੈਂ ਸਮਝਣਾ ਜੀ ਥੈਂਕ ਯੂ ਉੱਤੇ ਇਹ ਇੱਕ ਦਿਨੇ ਡਾਕਾ ਵਾ। ਥੈਂਕ ਯੂ। ਲੋਕਤੰਤਰੀ ਤਰੀਕਿਆਂ ਦਾ ਕਹਾਣਾ ਹੈ ਭਾਰਤੀ ਸੰਵਿਧਾਨ ਨੂੰ, ਜਿਸ ਤਰ੍ਹਾਂ ਕਹਿੰਦੇ ਨੇ ਕਿਸੇ ਨੇ ਪਾੜ ਦਿੱਤਾ ਕਿਸੇ ਨੇ ਸਾੜ ਦਿੱਤਾ, ਪਰ ਜੇ ਤੁਸੀਂ ਉਸ ਸੰਵਿਧਾਨ ਨੂੰ ਹੀ ਖਤਮ ਕਰ ਦਿਓ ਤੁਹਾਡੇ ਕੋਲ ਭਾਵੇਂ ਮੋਨੋਪੋਲੀ ਹੈ ਕੋਈ ਦੋ ਰਾਵਾਂ ਨਹੀਂ ਹੈ, ਪਰ ਫਿਰ ਵੀ ਸੰਵਿਧਾਨਕ ਇੱਕ ਸਮਝੌਤਾ ਹੋਇਆ ਇੱਕ ਸਟੇਟ ਦੇ ਨਾਲ ਉਸ ਦੇ ਹੱਕਾਂ 'ਤੇ ਇਸ ਤਰ੍ਹਾਂ ਦਾ ਡਾਕਾ, ਜਿਹੜਾ ਹੁਣ ਐਕਸਕਿਊਜ਼ ਕੀਤਾ ਜਾ ਰਿਹਾ ਕਿ ਭ੍ਰਿਸ਼ਟਾਚਾਰ ਖਤਮ ਕਰਾਂਗੇ ਉੱਥੇ ਰੁਜ਼ਗਾਰ ਵਧੇਗਾ ਤਰੱਕੀ ਹੋਏਗੀ, ਕਿ ਬਾਕੀ ਭਾਰਤ ਦੇ ਵਿੱਚ ਜਿੱਥੇ ਆਜ਼ਾਦਾਨਾ ਸਟੇਟਸ ਨੇ ਉੱਤਰ ਪ੍ਰਦੇਸ਼ ਦੇ ਵਿੱਚ ਕੀ ਉੱਥੇ ਤਰੱਕੀ ਹੋ ਗਈ ਹੈ, ਕੀ ਉੱਤਰ ਪ੍ਰਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਹੈ, ਜਿੱਥੇ ਗੁਜਰਾਤ ਦੇ ਵਿੱਚ BJP ਸਰਕਾਰ ਇੰਨੇ ਸਾਲਾਂ ਤੋਂ ਚੱਲ ਰਹੀ ਹੈ ਕੀ ਉੱਥੇ ਸਾਰਿਆਂ ਨੂੰ ਰੁਜ਼ਗਾਰ ਮਿਲ ਗਿਆ, ਕੀ ਉੱਥੇ ਸਾਰਿਆਂ ਨੂੰ ਟੋਇਲਟ ਮਿਲ ਗਿਆ, ਕੀ ਉੱਥੇ ਦੰਗੇ ਫਸਾਦ ਨਹੀਂ ਹੁੰਦੇ, ਇਹ ਕੋਈ ਐਕਸਕਿਊਜ਼ ਨਹੀਂ ਹੈ। ਪਰ ਜਿਹੜੀ ਮੇਰੇ ਗੱਲ ਸਮਝ ਆਉਂਦੀ ਉਹ ਕੁਛ ਹੋਰ ਹੈ। ਤੁਸੀਂ ਆਨਰ ਹੋ ਸਰ। ਹਾਂਜੀ ਸਤਿ ਸ਼੍ਰੀ ਅਕਾਲ ਜਵਾਨਾ ਜੀ। ਜੀ ਰੰਧਾਵਾ ਸਾਹਿਬ। ਹਾਂਜੀ ਸਰ, ਇਹ ਜਿਹੜਾ ਇੰਨਾ ਆਰਟੀਕਲ ਹਟਾਏ ਆ ਸਰ, ਉਹ ਇੱਕ ਪਾਸੇ ਤੇ ਦੇਖੋ ਠੀਕ ਵੀ ਹੈ, ਬਾਕੀ ਜੇ ਹਿਮਾਚਲ ਤੇ ਉੱਤਰਾਖੰਡ ਚੋਂ ਵੀ ਇਹ ਸੇਮ ਚੀਜ਼ਾਂ ਹਟਾ ਦੇਣ ਤੇ ਸ਼ਾਇਦ ਫਿਰ ਕਹਿ ਸਕਣ ਕਿ ਹਾਂਜੀ ਬਈ ਦੇਖੋ ਸਾਰਾ ਦੇਸ਼ ਇੱਕੋ ਜਿੱਕਾ ਹੋ ਗਿਆ, ਜਿੱਥੇ ਮਰਜ਼ੀ ਜਾਓ ਜਿੱਥੇ ਮਰਜ਼ੀ ਜਾ ਕੇ ਨੌਕਰੀ ਕਰੋ। ਪਰ ਜਿਹੜੇ ਇਹ ਬਹਾਨੇ ਦੇ ਲਾਉਣੇ ਨੇ ਕਿ ਉੱਥੇ ਬੇਰੁਜ਼ਗਾਰੀ ਬੜੀ ਹੈ, ਉੱਥੇ ਹੌਸਪਿਟਲ ਨਹੀਂ ਠੀਕ, ਆਹ ਬਿਹਾਰ ਦੇ ਵਿੱਚ ਹੁਣੇ ਕਿੰਨੇ ਬੱਚੇ ਚੰਪੀ ਬੁਖਾਰ ਨਾਲ ਮਰ ਗਏ, ਉੱਥੇ ਕੀ ਗੱਲ, ਬਹੁਤ ਸੋਹਣੇ ਪ੍ਰਬੰਧ ਨੇ, ਉੱਥੇ ਕਰਪਸ਼ਨ ਨਹੀਂ ਹੈਗੀ। ਇਹ ਤੇ ਬਹਾਨੇ ਨੇ, ਐਕਸਕਿਊਜ਼ ਨੇ, ਐਵੇਂ ਫਾਲਤੂ ਦੇ, ਸਿੱਧਾ ਕਹਿਣ ਕੇ ਅਸੀਂ ਨਹੀਂ ਰੱਖਣੀ ਗੱਲ ਖਤਮ ਤੇ ਸਾਡੇ ਕੋਲ ਬਹੁਮਤ ਤਾਂ ਕਰ ਲਓ ਜੋ ਕਿਸੇ ਕੋਲ ਜੀ। ਬਾਕੀ ਸਰ ਅਲਟੀਮੇਟ ਮਕਸਦ ਤੇ ਇਹ ਹੈ, ਪਰਮਾਤਮਾ ਚਲੋ ਜੋ ਵੀ ਇਹਨਾਂ ਕੀਤਾ ਹੈ, ਦੇਸ਼ ਤਰੱਕੀ ਕਰੇ, ਜੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਖਤਮ ਹੁੰਦੀ, ਕਰਪਸ਼ਨ ਖਤਮ ਹੁੰਦੀ, ਤਾਂ ਚਾਹੇ 370 ਰੱਖਣ ਹਟਾਉਣ, ਉਹਨਾਂ ਕੀ ਫਰਕ ਪੈਂਦਾ ਹੈ। ਮਿਹਰਬਾਨੀ ਮਿਹਰਬਾਨੀ, ਧੰਨਵਾਦ। ਸਾਡੇ ਕੈਮਰਾਮੈਨ ਨੇ, ਜਰਨਲਿਸਟ ਨੇ ਨਿਮੇਸ਼ ਸ਼ਰਮਾ, ਉਹਨਾਂ ਨਾਲ ਆਫ ਦੀ ਏਅਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਗੱਲ ਉਹਨਾਂ ਨੇ ਕਹੀ, ਕਹਿੰਦੇ ਵੀ ਅੰਬਾਨੀ ਸਾਹਿਬ ਅਤੇ ਮੋਦੀ ਸਾਹਿਬ ਦੀ ਇਕੱਠਿਆਂ ਫੇਸਬੁੱਕ 'ਤੇ ਫੋਟੋ ਘੁੰਮ ਰਹੀ ਹੈ ਕਿ ਕਹਿੰਦੇ ਨੇ ਆਹ ਜ਼ਮੀਨ ਰਹਿ ਗਈ ਖਰੀਦਣੀ ਆ, ਮੋਦੀ ਸਾਹਿਬ ਅੰਬਾਨੀ ਨੂੰ ਪੁੱਛ ਰਹੇ ਨੇ। ਸ਼ਾਇਦ ਜਰਨਲਿਜ਼ਮ ਦਾ ਐਂਗਲ ਜਿਹੜਾ ਨਿਮੇਸ਼ ਹੋਰਾਂ ਨੇ ਪੇਸ਼ ਕੀਤਾ, ਮੈਂ ਕਿਤੇ ਨੈੱਟਵਰਕ 'ਤੇ ਰਵੀਸ਼ ਕੁਮਾਰ ਜਾਂ ਹੋਰਾਂ 'ਤੇ ਕਿਤੇ ਨਹੀਂ ਸੁਣਿਆ ਕਿ ਪਿੱਛੇ ਕਹਾਣੀ ਕੀ ਹੈ। ਹੁਣ ਜਿਸ ਤਰ੍ਹਾਂ ਕਰ ਲਓ ਦੁਨੀਆ ਮੁੱਠੀ ਮੇ, ਅੰਬਾਨੀ ਅੰਡਾਨੀ ਜਿਹੜਾ ਪਰਿਵਾਰ ਹੈ, ਕਿਉਂਕਿ ਕਸ਼ਮੀਰ ਧਰਤੀ 'ਤੇ ਸਵਰਗ ਹੈ, ਕਸ਼ਮੀਰ ਦੇ ਵਿੱਚ ਜਿਸ ਤਰ੍ਹਾਂ ਡੱਲ ਝੀਲ ਹੈ, ਸ਼ਿਕਾਰੇ ਨੇ, ਸਾਰੀਆਂ ਨਿੱਜੀ ਪ੍ਰੋਪਰਟੀਜ਼ ਨੇ, ਉਹ ਬਹੁਤੀ ਜਿਹੜੀ ਪ੍ਰੋਪਰਟੀ ਆ ਉੱਥੋਂ ਦੇ ਜਿਹੜੇ ਭੁੱਖੇ ਮਰਦੇ ਲੀਡਰ ਸੀ, ਮਲੰਗ ਲੀਡਰ ਸੀ, ਜਾਕਰ ਯਸ਼ੀਨ ਮਲਿਕ ਵਰਗੇ ਲੀਡਰ, ਜਿਹਦੇ ਉਹ ਥੋੜ੍ਹਾ ਜਿਹਾ ਜਿਹਨੂੰ ਅਟੈਕ ਹੋਇਆ, ਟੇਢਾ ਜਿਹਾ ਬੋਲਦਾ, ਯਸ਼ੀਨ ਮਲਿਕ ਐਕਸਟ੍ਰੀਮਿਸਟ ਵੀ ਰਿਹਾ, ਜਿਹੜੇ ਅੱਜ ਕੱਲ੍ਹ ਸਾਰੇ ਤਾੜੇ ਹੋਏ ਨੇ। ਯਸ਼ੀਨ ਮਲਿਕ ਕਦੇ ਕਸ਼ਮੀਰ ਦੇ ਲਾਲ ਚੌਕ ਦੇ ਵਿੱਚ ਰੇਹੜੀ ਲਾਉਂਦਾ ਸੀ, ਅੱਜ ਕਸ਼ਮੀਰ ਦੇ ਵਿੱਚ ਜਿੰਨੇ ਮੇਨ ਮੁੱਖ ਹੋਟਲ ਨੇ ਉਹ ਸਾਰੇ ਯਸ਼ੀਨ ਮਲਿਕ ਦੇ ਨੇ। ਭਾਵੇਂ ਮੂਵਮੈਂਟ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਚੱਲਦੀ ਹੈ, ਜਿਹੜੇ ਉੱਥੋਂ ਦੇ ਮੂਹਰਲੇ ਬੰਦੇ ਚੰਦ ਹੁੰਦੇ ਨੇ ਉਹ ਪੈਸਾ ਬਣਾਉਣ ਵਾਲੇ ਹੁੰਦੇ ਨੇ, ਕੁਰਬਾਨੀਆਂ ਦੇਣ ਵਾਲੇ ਹੋਰ ਲੋਕ ਹੁੰਦੇ ਨੇ। ਇਸੇ ਤਰ੍ਹਾਂ ਜ਼ਾਕਰ ਮੂਸਾ ਵਰਗੇ ਲੋਕ ਜਾਂ ਹੋਰ ਤਾਂ ਕੁਰਬਾਨੀਆਂ ਬਲੀ ਦੇ ਬੱਕਰੇ ਕਸਾਬ ਵਰਗੇ ਨੇ ਧਰਮ ਦੇ ਨਾਂ 'ਤੇ, ਪਰ ਮਲਾਈ ਲਾਉਣ ਵਾਲੇ ਉਹ ਜ਼ਾਕਰ ਨੇ ਜਿਨ੍ਹਾਂ ਨੇ ਇੰਡੀਆ ਦਾ ਪਹਿਲਾ ਜਹਾਜ਼ ਗੰਗਾ ਅਗਵਾ ਕੀਤਾ ਸੀ, ਉਹਨਾਂ ਨੂੰ ਨੀਦਰਲੈਂਡ ਦੀ ਸਿਟੀਜ਼ਨਸ਼ਿਪ ਲਈ, ਉਸ ਤੋਂ ਬਾਅਦ ਉਹ ਇੰਡੀਆ ਆ ਗਏ। ਹੁਣ ਜਿਸ ਤਰ੍ਹਾਂ ਇਹਨਾਂ ਕਸ਼ਮੀਰੀ ਵੱਖਵਾਦੀ ਨੇਤਾਵਾਂ ਨੂੰ, ਜਿਨ੍ਹਾਂ ਨੂੰ ਕਿਹਾ ਜਾਂਦਾ ਯਸ਼ੀਨ ਮਲਿਕ ਬਲਾ ਬਲਾ ਗਨੀ ਲੋਨ, ਇਹਨਾਂ ਸਾਰਿਆਂ ਨੂੰ ਜਿਸ ਤਰ੍ਹਾਂ ਨਜ਼ਰਬੰਦ ਕੀਤਾ ਸਮੇਤ ਫਾਰੂਖ ਅਤੇ ਮੁਫਤੀ ਪਰਿਵਾਰ ਦੇ, ਇਹ ਸਾਰੇ ਹੀ ਕਸ਼ਮੀਰ ਦਾ ਬੇੜਾ ਗਰਕ ਕਰਨ ਵਾਲੇ ਨੇ। ਜਦੋਂ ਇਹਨਾਂ ਨੂੰ ਲੱਗਦਾ ਕਿ ਹੁਣ ਮੋਦੀ ਨਾਲ ਜਾਂ BJP ਨਾਲ ਜਾਰੀ ਪਾਉਣੀ ਹੈ, ਫਾਰੂਖ ਵੀ ਪਾਉਂਦਾ ਰਿਹਾ,
ਅਤੇ ਮੁਫਤੀ ਨੇ ਵੀ ਪਾਈ ਹੈ, 3 ਸਾਲ ਆਪਣੀ 4 ਸਾਲ ਸਰਕਾਰ ਚਲਾਈ ਹੈ। ਸੋ ਆਵਾਮ ਜਿਹੜਾ ਹੈਗਾ, ਜਿਹੜੇ ਆਮ ਲੋਕ ਨੇ ਉਹ ਪਿਸ ਰਹੇ ਨੇ, ਮਲਾਈਦਾਰ ਮਾਲ ਇਹ ਸਾਰੇ ਲੀਡਰ ਖਾ ਰਹੇ ਨੇ, ਭਾਵੇਂ ਜਸ਼ੀਨ ਮਲਿਕ ਹੈ, ਭਾਵੇਂ ਫਰੂਕ ਪਰਿਵਾਰ ਹੈ, ਭਾਵੇਂ ਮੁਫਤੀ ਹੈ, ਇਹਨਾਂ ਸਾਰੇ ਵੱਖਵਾਦੀ ਲੀਡਰਾਂ ਦੇ, ਕਸ਼ਮੀਰੀ ਲੀਡਰਾਂ ਦੇ ਮੈਂ ਕਹਾਂਗਾ 99% ਦੇ ਬੱਚੇ ਵਿਦੇਸ਼ਾਂ 'ਚ ਪੜ੍ਹਦੇ ਨੇ, ਪਤਨੀ ਅੱਧਿਓਂ ਵੱਧ ਦੀਆਂ ਵਿਦੇਸ਼ੀ ਨੇ। ਇਹ ਕਸ਼ਮੀਰ ਦੇ ਵਿੱਚ ਧਰਮ ਦੇ ਨਾਂ 'ਤੇ ਆਪਣੇ ਬੁੱਲੇ ਲੁੱਟਦੇ ਨੇ, ਜਿਸ ਤਰ੍ਹਾਂ ਧਰਮ ਦੇ ਨਾਂ 'ਤੇ BJP ਜਨਸੰਘ, ਹਿੰਦੂ ਮਹਾਸਭਾ, ਸ਼ਿਆਮਾ ਪ੍ਰਸ਼ਾਦ ਮੁਖਰਜੀ ਤੋਂ ਲੈ ਕੇ ਜੋ ਬੂਟਾ ਲੱਗਿਆ ਹੋਇਆ ਉਹ ਵੀ ਧਰਮ ਦੇ ਨਾਂ 'ਤੇ ਮੌਜਾਂ ਕਰਦਾ। ਪਿੱਛੇ ਆ ਕਾਰਪੋਰੇਟ ਜਗਤ। ਹੁਣ ਜਿਸ ਤਰ੍ਹਾਂ ਕਸ਼ਮੀਰ ਦੇ ਵਿੱਚ ਤੁਸੀਂ ਵੇਖੋ ਕਿ ਹਿਮਾਚਲ ਦਾ, ਕਸ਼ਮੀਰ ਦਾ ਜਿੰਨਾ ਵੀ ਸੇਬ ਹੈ ਇਹ ਅਗਾਊਂ ਰਿਲਾਇੰਸ ਖਰੀਦ ਲੈਂਦਾ ਅਤੇ ਆਪਣੇ ਮਨ ਮਰਜ਼ੀ ਦੇ ਰੇਟਾਂ 'ਤੇ ਉਹਨਾਂ ਨੂੰ ਵੇਚਦੇ ਨੇ। ਜਿੰਨਾ ਕਸ਼ਮੀਰ ਦੇ ਵਿੱਚ ਜ਼ਰਾਇਤ ਫਸਲ ਹੋਣੀ ਹੈ, ਉਹ ਭਾਵੇਂ ਸੌਗੀ ਹੈ, ਬਦਾਮ ਹੈ, ਅਖਰੋਟ ਹੈ ਜਾਂ ਹੋਰ ਕੋਈ ਫਸਲ ਹੈ, ਗੋਟ ਫਾਰਮਿੰਗ ਹੈ, ਜਿਹੜੀ ਉੱਥੋਂ ਦੀ ਇੱਕ ਅਮੀਰੀ ਹੈ ਉਸ ਖਿੱਤੇ ਦੀ, ਭਾਵੇਂ ਉਹ ਲੱਦਾਖ ਦਾ ਟੂਰਿਜ਼ਮ ਹੈ, ਤੁਸੀਂ ਵੇਖੋ ਕਿ ਇਹ ਜਿਹੜੀ ਖੁੱਲ੍ਹ ਦਿੱਤੀ ਗਈ ਹੈ ਨਾ, ਹੁਣ ਮਾਤੜ ਤਾਂ ਐਵੇਂ ਖੁਸ਼ ਨੇ ਕਿ ਮੈਂ ਉੱਥੇ ਜਾ ਕੇ ਬਗਾਨ ਲੈ ਲਵਾਂਗਾ, ਤੁਹਾਨੂੰ ਉੱਥੇ ਪੁੱਛਣਾ ਕੀ ਨੇ, ਨਾ 3 'ਚ ਨਾ 13 'ਚ ਕੀ ਖਰੀਦ ਲਓਗੇ, ਉੱਥੇ ਖਰੀਦਣਾ ਕਾਰਪੋਰੇਟ ਜਗਤ ਨੇ, ਉੱਥੇ ਵੱਡੀਆਂ ਵੱਡੀਆਂ ਪ੍ਰਾਈਵੇਟ ਕਾਰਪੋਰੇਸ਼ਨ ਆਉਣੀਆਂ ਨੇ, ਨਿੱਜੀਕਰਨ ਉਸ ਦਾ ਹੋਣਾ। ਇਹ ਜਿੰਨਾ ਉੱਥੇ ਹੋਟਲ ਬਿਜ਼ਨਸ ਹੈ, ਰਿਜ਼ੋਰਟ ਬਿਜ਼ਨਸ ਹੈ, ਜਿੰਨਾ ਟੂਰਿਜ਼ਮ ਬਿਜ਼ਨਸ ਹੈ, ਜਿੰਨਾ ਉੱਥੇ ਜਿਹੜਾ ਐਗਰੀਕਲਚਰ ਬਿਜ਼ਨਸ ਹੈ, ਜਿੰਨਾ ਬਾਗਬਾਨੀ ਬਿਜ਼ਨਸ ਆ, ਇਹ ਉਹ ਕਰ ਲਓ ਦੁਨੀਆ ਮੁੱਠੀਵੇਂ ਵਾਲੇ ਟੋਲੇ ਦੀ ਨਿਗਾਹ ਚੜ੍ਹਿਆ ਹੋਇਆ, ਇਹ ਸਾਰੀ ਗੇਮ ਉਹ ਹੈ, ਉਹਨਾਂ ਦੀ ਐਂਟਰੀ ਹੈ। ਅਤੇ ਆਮ ਜਿਹੜਾ ਹਿੰਦੂ ਹੈ ਉਹ ਇਸੇ ਗੱਲੋਂ ਖੁਸ਼ ਹੈ ਕਿ ਕਸ਼ਮੀਰੀਆਂ ਦੀ ਥਾਲੀ 'ਚੋਂ ਗੋਸ਼ਤ ਕੱਢ ਲਿਆ ਸੀ, ਕਿ ਕਸ਼ਮੀਰੀਆਂ ਨੂੰ ਭੁੱਖੇ ਮਾਰੋ, ਇਹਨਾਂ ਨੂੰ ਗਾਵਾਂ ਬੈਨ ਕਰੋ, ਇਹਨਾਂ ਨੂੰ ਮੋਟਾ ਮਾਸ ਬੰਦ ਕਰ ਦਿਓ, ਸ਼ਾਇਦ ਇਹ ਭੁੱਖ ਨਾਲ ਮਰ ਜਾਣਗੇ। ਪਰ ਪੂਰੀ ਦੁਨੀਆ ਦੇ ਟੈਰੋਰਿਜ਼ਮ 'ਚ ਜੇ ਵੇਖਿਆ ਜਾਵੇ, ਇਹ ਜਿਹੜਾ ਮੁਸਲਿਮ ਟੈਰੋਰਿਜ਼ਮ ਹੈ ਇਹ ਦਵਾਇਆਂ ਦਬਣ ਵਾਲਾ ਨਹੀਂ, ਉੱਥੇ ਹੋਰ ਕਸਾਬਾਂ ਦੀ ਫਸਲ ਉੱਗੇਗੀ, ਦੇਸ਼ ਖਾਨਾ ਜੰਗੀ ਵੱਲ ਨੂੰ ਵੀ ਜਾਵੇਗਾ। ਤੁਸੀਂ ਓਨਰ ਹੋ ਸਰ? ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਹਾਂਜੀ ਭਾਜੀ, ਮੈਨੂੰ ਜਿੱਦਾਂ ਲੱਗਦਾ ਜੋ ਮੇਰੀ ਸੋਚ ਆ ਤੁਹਾਡੀ ਗੱਲ ਸੁਣ ਕੇ ਦਿਮਾਗ ਦੇ ਵਿੱਚ ਆ ਰਿਹਾ, ਦੇਖੋ ਇਹਨਾਂ J&K ਦੇ ਵਾਲੇ ਪਾਸੇ ਤੋਂ ਪਾਕਿਸਤਾਨ ਦੇ ਨਾਲ ਹਮੇਸ਼ਾ ਇਹਨਾਂ ਦਾ ਰੌਲਾ ਰੱਪਾ ਹੀ ਰਹਿੰਦਾ, ਉਧਰੋਂ ਜਿਹੜਾ ਪੰਜਾਬ ਆ ਇਹਦਾ ਹਮੇਸ਼ਾ ਹੀ ਖਾਲਿਸਤਾਨ ਦੇ ਨਾਲ ਸੰਪਰਕ 'ਚ ਹੀ ਰਹਿੰਦਾ। ਜਿੱਦਾਂ ਇਹਨਾਂ ਨੇ J&K ਨੂੰ ਤੋੜ ਮਰੋੜ ਦਿੱਤਾ, ਮੈਨੂੰ ਲੱਗਦਾ ਵਾਰੀ ਪੰਜਾਬ ਦੀ ਵੀ ਆ ਜਾਣੀ ਆ, ਕਿਉਂਕਿ ਉਹਨਾਂ ਕੋਲ ਬਹੁਮਤ ਹੈ। ਮੈਂ ਉਧਰੋਂ ਵੀ ਤੁਹਾਨੂੰ ਭਾਜੀ ਕਹਿ ਦਿਓ, ਜੋ ਮਰਜ਼ੀ ਤੱਬੀ ਆਉਂਦੇ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਗਾ, ਉਹਨਾਂ ਦੇ ਰਾਜ ਭਾਗ ਸਰਕਾਰ ਦਰਬਾਰ ਉਹਨਾਂ ਦੇ ਹੱਥ 'ਚ, ਪਾਵਰਾਂ ਉਹਨਾਂ ਦੇ ਹੱਥ 'ਚ, ਤੁਸੀਂ ਬੋਲ ਨਹੀਂ ਸਕਦੇ, ਉਹ ਬਦਮਾਸ਼ਾਂ ਵਾਲਾ ਰੋਲ ਅਦਾ ਕਰ ਰਹੇ ਆ। ਵਾਰੀ ਪੰਜਾਬ ਦੀ ਵੀ ਆ ਜਾਣੀ, ਆਪਾਂ ਨੂੰ ਇਸ ਗੱਲ ਦੀ ਚਿੰਤਾ ਕਰਨੀ ਚਾਹੀਦੀ, ਜੋ ਕੁਛ ਇਹਨਾਂ ਨੇ J&K 'ਚ ਕੀਤਾ ਉਹ ਪੰਜਾਬ 'ਚ ਵੀ ਸਕਦਾ। ਦੇਖੋ ਪੰਜਾਬ ਤਾਂ ਵੈਸੇ ਹੀ, ਜੇ ਕਹੇ ਸਿੱਖਇਜ਼ਮ ਜਾਂ ਪੰਜਾਬ ਦੇ ਵਿੱਚ ਤਾਂ ਵੈਸੇ ਹੀ ਪ੍ਰਵਾਸ ਹੈ। ਪੰਜਾਬ ਦੇ ਵਿੱਚ ਸਿੱਖਾਂ ਦੀ ਤਾਦਾਦ ਲਗਾਤਾਰ ਘੱਟ ਰਹੀ ਹੈ, ਕਿਉਂਕਿ ਉਹ ਮਾਈਗ੍ਰੇਟ ਹੋ ਰਹੇ ਨੇ, ਉਹਨਾਂ ਦੀ ਮਜਬੂਰੀ ਲਾ ਲਓ ਜਾਂ ਉਹਨਾਂ ਦਾ ਸ਼ੌਕ ਲਾ ਲਓ, ਮਜਬੂਰੀ ਲਾ ਲਓ, ਸੋ ਮਾਈਗ੍ਰੇਸ਼ਨ ਪੰਜਾਬ 'ਚੋਂ ਬਹੁਤ ਵੱਡੇ ਪੱਧਰ 'ਤੇ ਹੋ ਰਹੀ ਹੈ। 1999 ਦੇ ਅੰਕੜੇ ਲੈ ਲਓ ਤੁਸੀਂ, 91 ਦੇ ਸੈਂਸਸ ਵੇਖ ਲਓ, 81 ਦੇ ਵੇਖ ਲਓ, ਅਤੇ ਉਹ ਸਿੱਖ ਤਾਂ ਘੱਟ ਹੀ ਰਹੇ ਨੇ ਜਿਹੜੇ ਪੰਜਾਬ ਦੇ ਦਾਅਵੇਦਾਰ ਨੇ, ਜਿਹੜੇ ਖਾਲਿਸਤਾਨ ਬਣਾਉਣ ਦੀ ਗੱਲ ਕਰਦੇ ਨੇ। ਸੈਂਸਸ ਦੇ ਵਿੱਚ ਕੁਛ ਤਾਂ ਉਹਨਾਂ ਨੇ ਆਪਣੇ ਆਪ ਨੂੰ ਘਟਾ ਲਿਆ ਕਿ ਇਹ ਰਾਮਗੜੀਆ ਸਿੱਖ ਹੈ, ਜੱਟ ਸਿੱਖ ਹੈ, ਇਹ ਰਵਿਦਾਸੀਆ ਸਿੱਖ ਹੈ, ਉੱਦਾਂ ਘੱਟ ਗਏ ਨੇ। ਕੁਛ ਵੈਸੇ ਹੀ ਜਿਹੜਾ ਪ੍ਰਵਾਸ ਹੋ ਰਿਹਾ, ਕੁਛ ਵੈਸੇ ਉਹਨਾਂ ਦੇ ਵਿੱਚ ਬੱਚੇ ਘੱਟ ਪੈਦਾ ਕਰਨ ਦੀ ਚਾਹਨਾ ਪੈਦਾ ਹੋ ਰਹੀ ਹੈ ਕਿ ਇੱਕੋ ਜਵਾਕ ਬਹੁਤ ਹੈ, ਐਵੇਂ ਜ਼ਮੀਨ ਵੰਡੀ ਜਾਊਗੀ ਜਾਂ ਬੈਟਰ ਲਾਈਫ ਦੇ ਵਾਸਤੇ ਇੱਕ ਦੋ ਬੱਚੇ। ਬਾਕੀ ਜਿਹੜੇ ਇੱਥੇ ਮਾਈਗ੍ਰੇਟ ਲੋਕ ਆ ਰਹੇ ਨੇ, ਉਹ ਭਾਵੇਂ UP ਬਿਹਾਰ ਦੇ ਮਿਹਨਤ ਕਸ਼ ਨੇ, ਉਹ ਲੋਕ ਧੜਾ ਧੜਾ ਆਪਣੀ ਆਬਾਦੀ ਵਧਾ ਰਹੇ ਨੇ। ਹੁਣ ਕਸ਼ਮੀਰ 'ਚ ਵੀ ਇੱਦਾਂ ਹੀ ਹੋਣਾ, ਕਸ਼ਮੀਰ ਦੇ ਵਿੱਚ ਗੈਰ ਮੁਸਲਿਮ ਦੀ ਆਬਾਦੀ ਉੱਥੇ ਵਧਾਉਣੀ। ਇਹ ਜਿਹੜੇ ਕਹਿੰਦੇ ਨੇ ਨਾ ਕਿ ਕਸ਼ਮੀਰੀ ਪੰਡਿਤ ਬਹੁਤ ਖੁਸ਼ ਨੇ, 1500 ਕਸ਼ਮੀਰੀ ਪੰਡਿਤ ਹੋਣਾ ਜਿਹੜਾ ਮਾਈਗ੍ਰੇਟ ਹੋਇਆ,
5000 ਤੋਂ ਵੱਧ ਕਸ਼ਮੀਰੀ ਪੰਡਿਤ ਅਮਾਨ ਦੇ ਨਾਲ, ਅਮਨ ਅਮਾਨ ਦੇ ਨਾਲ ਉੱਥੇ ਰਹਿ ਰਹੇ ਨੇ। ਜਿਹੜੇ ਕੁਛ ਲੀਡਰ ਟਾਈਪ ਸੀ ਜਾਂ ਅਮੀਰ ਸੀ ਦਾ ਧਨਾਟ ਸੀ, ਉਹਨਾਂ 'ਤੇ ਹਮਲੇ ਹੋਏ ਨੇ। ਸੋ ਉਹ ਜਿਹੜਾ ਪ੍ਰਵਾਸ ਹੈ ਨਾ, ਉਹ ਕਿਤੇ ਨਾ ਕਿਤੇ ਟੇਢੇ ਢੰਗ ਨਾਲ ਉੱਧਰੋਂ ਭਾਵੇਂ ਬਿਹਾਰੀਆਂ ਦਾ ਲਾ ਲਓ ਜਾਂ ਹੋਰਾਂ ਦਾ ਲਾ ਲਓ, ਕਰਵਾਇਆ ਜਾਵੇਗਾ। ਵੱਡਾ ਕਾਰਪੋਰੇਟ ਜਗਤ ਹੈ ਜਿਹੜਾ ਇਸ ਜੰਨਤ ਨੂੰ ਜਿਹੜਾ ਹੈਗਾ ਆਪਣੇ ਜਵਾੜੇ 'ਚ ਲਵੇਗਾ। ਇਹ ਤੁਹਾਡੇ ਸਾਹਮਣੇ ਹੈ, ਵੇਖੋ ਕਿ ਇਹ ਪਾਬੰਦੀ ਖੁੱਲ੍ਹਦੇ ਹੀ ਕਿਵੇਂ ਰਿਲਾਇੰਸ ਵੱਡੇ ਵੱਡੇ ਠੇਕੇ ਕਰਦਾ ਜਾਂ ਕੰਟਰੈਕਟ ਜਿਹੜੀ ਹੈ ਐਗਰੀਕਲਚਰ ਹੁੰਦੀ ਹੈ, ਮਿਹਨਤ ਕਸ਼ ਸਥਾਨਕ ਲੋਕਾਂ ਨੇ ਕਰਨੀ। ਉਹਦੇ 'ਚ ਮੈਂ ਸਮਝਦਾ ਕਿ ਜਿਹੜੇ ਸਥਾਨਕ ਲੋਕ ਨੇ ਨਾ, ਕਿਤੇ ਨਾ ਕਿਤੇ ਉਹਨਾਂ ਦੀ ਭਲਾਈ ਹੋਵੇਗੀ ਇਸ ਕਦਮ ਦੇ ਨਾਲ, ਕਿਉਂਕਿ ਉਹਨਾਂ ਦਾ ਲਿਵਿੰਗ ਸਟੈਂਡਰਡ ਵਧੇਗਾ। ਜਿਵੇਂ ਅਮਿਤ ਸ਼ਾਹ ਨੇ ਆਖਿਆ ਕਿ ਕਸ਼ਮੀਰੀ ਬੇਰੁਜ਼ਗਾਰ ਨੇ ਜਿਹੜੇ ਉਹਨਾਂ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਵੀ ਜਦੋਂ ਇਹਨਾਂ ਨੇ ਟੈਰੋਰਿਜ਼ਮ ਖਤਮ ਕੀਤਾ ਸੀ ਤਾਂ ਕਈਆਂ ਨੂੰ ਪੁਲਿਸ ਦੀ ਜੋਬ, ਇੱਥੇ ਇੰਟਰਟੇਨ ਲਿਆਂਦਾ ਗਿਆ, ਇੱਥੇ ਸ਼ਰਾਬ ਲਿਆਂਦੀ ਗਈ, ਨਸ਼ੇ ਲਿਆਂਦੇ ਗਏ, ਕਲਚਰਲ ਕਲੱਬ ਪੈਦਾ ਕੀਤੇ ਗਏ, ਗੀਤ ਸੰਗੀਤ ਵੱਲ ਨੂੰ ਤੋੜਿਆ ਗਿਆ। ਸੋ ਟੈਰੋਰਿਜ਼ਮ ਖਤਮ ਕਰਨ ਦੀਆਂ ਕਈ ਯੋਗਤਾ ਹੁੰਦੀਆਂ ਨੇ ਕਿ ਉਹ ਧਰਮ ਦੀ ਪਾਣ ਜਿਹਦੇ ਆਧਾਰ 'ਤੇ ਟੈਰੋਰਿਜ਼ਮ ਪੈਦਾ ਹੁੰਦਾ, ਉਸ ਜਨਰੇਸ਼ਨ ਨੂੰ ਜਿਹੜੀ ਟੈਰੋਰਿਸਟ ਬਣਦੀ ਹੈ ਧਰਮ ਦੇ ਪਾਠ ਲੈ ਕੇ ਉਹਨਾਂ ਨੂੰ ਧਰਮ ਤੋਂ ਲਾਂਭੇ ਕੀਤਾ ਜਾਵੇ, ਭਾਵੇਂ ਉਹਨਾਂ ਨੂੰ ਜੇਬ 'ਚ ਗਰਮੀ ਜਾਂ ਉਹਨਾਂ ਨੂੰ ਮਟੀਰੀਅਲਿਸਟਿਕ ਯੁੱਗ ਵੱਲ ਨੂੰ, ਸਮਾਨ ਵੱਲ ਨੂੰ ਜਾਂ ਐਸ਼ੋ ਇਸ਼ਰਤ ਵੱਲ ਨੂੰ ਲਿਜਾਇਆ, ਕਿਉਂਕਿ ਇਹ ਪੈਟਰਨ ਨਾਗਾਲੈਂਡ ਦੇ ਵਿੱਚ ਵੀ ਅਪਣਾਇਆ ਗਿਆ ਜਿੱਥੇ ਨਾਗਾ ਮੂਵਮੈਂਟ ਚੱਲਦੀ ਸੀ। ਉਹਨਾਂ ਸਟੇਟਾਂ ਦੇ ਵਿੱਚ ਸਭ ਤੋਂ ਪਹਿਲਾਂ ਨਵੀਂ ਕਰੰਸੀ ਉੱਥੇ ਆਉਂਦੀ ਸੀ, ਸਭ ਤੋਂ ਵੱਧ ਸਹੂਲਤਾਂ ਬੈਨੀਫਿਟ ਉਹਨਾਂ ਲੋਕਾਂ ਨੂੰ ਦੇ ਕੇ, ਜਿਹੜੀ ਨਾਗਾ ਮੂਵਮੈਂਟ ਸੀ ਵੱਖਰੀ, ਉਹਨੂੰ ਵੀ ਇਸ ਤਰ੍ਹਾਂ ਕ੍ਰੈਸ਼ ਕੀਤਾ ਗਿਆ। ਇਹ ਗੌਰਮੈਂਟ ਦੀਆਂ ਪੋਲਿਸੀਜ਼ ਹੁੰਦੀਆਂ ਨੇ। ਤੁਸੀਂ ਓਨਰ ਹੋ ਸਰ? ਪ੍ਰੇਮੀ ਸਿਰਸੇ ਵਾਲੇ ਸਮਝ ਲੈਣਾ, ਲੋਕੀ ਮਜ਼ਬਾਂ ਦੇ ਵਿੱਚ ਨਾਵਾਂ 'ਚ ਇੰਨੇ ਗੜੋਚ ਹੋ ਗਏ ਨੇ, ਕੱਟੜ ਹੋ ਗਏ ਨੇ ਕਿ ਪ੍ਰੇਮੀਆਂ ਦਾ ਬੰਦਾ ਇਹ ਤਾਂ ਸਿੱਖੋ ਸਾਹਿਬ। ਪੰਜਾਬ ਦਾ ਟਾਈਮ ਦੱਸਿਆ ਕਰੋ ਵੀ, ਪੰਜਾਬ ਦੇ ਸਮੇਂ ਮੁਤਾਬਕ ਕਹਿੰਦਾ ਭਾਰਤ ਦਾ ਸਮਾਂ ਨਾ ਦੱਸਿਆ ਕਰੋ, ਮਤਲਬ ਅਸੀਂ ਆਪਣੀ ਦਾਅਵੇਦਾਰੀ ਭਾਰਤ ਦੇ ਐਵੇਂ ਛੱਡੀ ਜਾਈਏ ਕਿਉਂਕਿ ਭਾਰਤ ਸਾਡਾ। ਉਹ ਕਹਿੰਦਾ ਜੀ ਪੰਜਾਬ ਦਾ ਸਮਾਂ ਦੱਸਿਆ ਕਰੋ ਵੀ, ਪੰਜਾਬ ਦੇ ਟਾਈਮ ਮੁਤਾਬਕ 6-7, ਭਾਰਤ ਦਾ ਸਮਾਂ ਨਾ ਦੱਸਿਆ ਕਰੋ। ਓ ਮਾਈ ਗੋਡ, ਇੰਨੀ ਕੱਟੜਤਾ ਯਾਰ। ਜੀ ਜੀ ਮਿਹਰਬਾਨੀ। ਦੇਖੋ ਕਾਰਪੋਰੇਟ ਜਗਤ ਦੀਆਂ ਤਾਰਾਂ ਕਿਵੇਂ ਜੁੜਦੀਆਂ ਨੇ, ਕਿਵੇਂ ਉੱਥੋਂ ਦੀ ਕਸ਼ਮੀਰ ਜਿਹੜਾ ਜੰਨਤ ਹੈ, ਦੇਖੋ ਬਹੁਤ ਵਧੀਆ ਜਗ੍ਹਾ, ਪਰ ਉਹ ਜਿਹੜਾ ਅੰਤਰਰਾਸ਼ਟਰੀ ਪੱਧਰ ਦੀ ਪਾਕਿਸਤਾਨ ਦੀ ਮਕਬੂਜ਼ਾ ਕਸ਼ਮੀਰ ਦੀ ਅਤੇ ਭਾਰਤ ਦੀ ਕਸ਼ਮਕਸ਼ ਨੇ ਉਸਨੂੰ ਜਿਹੜਾ ਜਹੰਨਮ ਬਣਾ ਰੱਖਿਆ। ਤੁਸੀਂ ਵੇਖੋ ਕਿ ਇੰਨੀਆਂ ਖੂਬਸੂਰਤ ਵਾਦੀਆਂ, ਲੇਹ ਲਦਾਖ ਕਿਆ ਹੀ ਬਾਤਾਂ ਨੇ, ਪਰ ਉਹ ਟੈਰੋਰਿਜ਼ਮ ਨੇ ਸਾਰਾ ਕੁਛ ਤਬਾਹ ਕਰ ਰੱਖਿਆ। ਅਤੇ ਉੱਥੇ ਦੁਖੀ ਆਮ ਆਵਾਮ ਵੀ ਹੈ, ਕਸ਼ਮੀਰੀ ਵੀ ਹੈ। ਉੱਥੇ ਦੇਖੋ ਸਿੱਖਾਂ ਦੇ ਨਾਲ ਕੀ ਹੋਇਆ, 36 ਸਿੰਘ ਭਰਾ ਦੇ ਵਿੱਚ ਕਿਵੇਂ 3 ਦਰਜਨ ਸਿੱਖਾਂ ਦਾ ਕਤਲੇਆਮ ਏਜੰਸੀਆਂ ਨੇ ਕੀਤਾ। ਤੁਸੀਂ ਆਉਂਦੇ ਰਹੋ ਸਰ।
ਹੈਲੋ ਹੈਲੋ ਹਾਂਜੀ ਸਵਾਗਤ ਹਾਂਜੀ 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 ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਮੈਂ ਕੈਪਟਨ ਸੁਖਰਾਜ ਸਿੰਘ ਸ਼ੇਰਗਿੱਲ ਬੋਲ ਰਿਹਾ ਜੀ ਸ਼ੇਰਗਿੱਲ ਸਾਹਿਬ ਮੋਹਾਲੀ ਤੋਂ ਹਾਂਜੀ ਜੀ ਮੈਂ ਕਿਹਾ ਜਿਹੜਾ ਸਰਕਾਰ ਨੇ ਫੈਸਲਾ ਲਿਆ ਇਹ ਬਹੁਤ ਵਧੀਆ ਫੈਸਲਾ ਹੈਗਾ ਇਹਦੇ ਨਾਲ ਸਾਡੇ ਲੋਕਾਂ ਦਾ ਜੋ ਕਸ਼ਮੀਰ ਦੇ ਵਿੱਚ ਰਹਿਣ ਦਾ ਸੁਪਨਾ ਸੀ ਉਹ ਸਾਕਾਰ ਹੋਊਗਾ ਜੀ ਇਹ ਬਹੁਤ ਪਹਿਲਾਂ ਲੈਣਾ ਚਾਹੀਦਾ ਸੀ ਫੈਸਲਾ ਸਰਕਾਰ ਨੂੰ ਪਰ ਲੇਟ ਲਿਆ ਦੇਰ ਆਏ ਦਰੁਸਤਾਈ ਵਾਲੀ ਗੱਲ ਆ ਜੀ ਇੱਕ ਕੈਪਟਨ ਸਾਹਿਬ ਇਹ ਦੱਸੋ ਕਿ ਜਿਹੜੇ ਉੱਥੋਂ ਦੇ ਕਸਾਬ ਪੈਦਾ ਕਰਨ ਵਾਲੀ ਜਾਂ ਅੱਤਵਾਦੀ ਪੈਦਾ ਕਰਨ ਵਾਲਾ ਜਿਹੜਾ ਲਾਣਾ ਹੈ ਉਹ ਭਾਵੇਂ ਪਾਕਿਸਤਾਨ ਹੈ ਜਾਂ ਕਸ਼ਮੀਰੀ ਨੇਤਾ ਨੇ ਉਹ ਹੁਣ ਇਸ ਆਧਾਰ ਤੇ ਭੜਕਾਉਣਗੇ ਨਹੀਂ ਆਵਾਮ ਨੂੰ ਕਿ ਦੇਖੋ ਤੁਹਾਡੇ ਨਾਲ ਧੱਕਾ ਹੋ ਰਿਹਾ ਦੇਖੋ ਧੱਕਾ ਲੋਕ ਸਮਝਦਾਰ ਆ ਹੁਣ ਬਹੁਤ ਸਮਝਦਾਰ ਹੋ ਚੁੱਕੇ ਆ ਉੱਥੇ ਲੋਕ ਉਹ ਵੀ ਜਾਣਦੇ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਜਾਂ ਇਨਸਾਫ ਹੋ ਰਿਹਾ ਜਾਂ ਨਹੀਂ ਹੋ ਰਿਹਾ ਉਹ ਬਹੁਤ ਜਿਹੜੇ ਕਸ਼ਮੀਰੀ ਲੋਕ ਆ ਉਹ ਅੱਤਵਾਦ ਛੱਡ ਕੇ ਮੁੱਖ ਧਾਰਾ ਦੇ ਵਿੱਚ ਸ਼ਾਮਿਲ ਹੋ ਰਹੇ ਆ ਜਿਹੜੇ ਪਾਕਿਸਤਾਨੀ ਆਤੰਕਵਾਦੀ ਆ ਉਹੀ ਕਰ ਰਹੇ ਆ ਕਾਰਵਾਈਆਂ ਉਹ ਵੀ ਹੁਣ ਲੋਕ ਸਮਝ ਕੇ ਉਹਨਾਂ ਨੂੰ ਬਹੁਤ ਘੱਟ ਮੂੰਹ ਲਾ ਰਹੇ ਆ ਅਤੇ ਉਹ ਵੀ ਹੁਣ ਖਤਮ ਹੋ ਜਾਊਗਾ ਥੈਂਕ ਯੂ ਕੈਪਟਨ ਸਾਹਿਬ ਮਿਹਰਬਾਨੀ ਕੈਪਟਨ ਸ਼ੇਰਗਿੱਲ ਹੋਰਾਂ ਦੇ ਗੱਲ 'ਚ ਤਰਕ ਵੀ ਹੈ ਪਰ ਉਹਦੇ ਪਾਸੇ ਕਿ ਉਹਨਾਂ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਇੱਕ ਪਲੈਨਡ ਟੈਰੋਰਿਜ਼ਮ ਉੱਥੇ ਪੈਦਾ ਕੀਤਾ ਜਾਵੇਗਾ ਕਿਉਂਕਿ ਪੰਜਾਬ ਦੇ ਵਿੱਚ ਵੀ ਜਿਹੜੀ ਬੇਰੁਜ਼ਗਾਰੀ ਦੇ ਵਿੱਚੋਂ ਇਹ ਮੂਵਮੈਂਟ ਪੈਦਾ ਹੋਈ ਸੀ ਭਾਵੇਂ ਨਕਸਲਾਈਟ ਮੂਵਮੈਂਟ ਸੀ ਉਹ ਬੇਰੁਜ਼ਗਾਰੀ 'ਚੋਂ ਪੈਦਾ ਹੋਈ ਜਦੋਂ ਬਾਦਲ ਸਾਹਿਬ ਹੋਰਾਂ ਦੇ ਰਾਜ ਦੇ ਵਿੱਚ ਸਾਰਾ ਕੁਛ ਹੋਇਆ ਭੱਠਿਆਂ 'ਚ ਪੰਜਾਬ ਦੀ ਜਵਾਨੀ ਸਾੜੀ ਗਈ ਬਾਬੇ ਬੂਝੇ ਜਿਹਾ ਬੋਹੜ ਜਿਹਾ ਵੱਢਿਆ ਨੰਨੀ ਛਾਂ ਦੇ ਰੁੱਖ ਵੰਡਦੇ ਉਹਨਾਂ ਦੀ ਲੜਾਈ ਕਿਹਦੇ ਖਿਲਾਫ ਸੀ ਮੁਜ਼ਾਹਰਾਦਾਰੀ ਦੇ ਖਿਲਾਫ ਵੱਡੇ ਜੈਲਦਾਰਾਂ ਜਗੀਰਾਂ ਦੇ ਖਿਲਾਫ ਜਿਹੜੇ ਅੱਤ ਕਰਦੇ ਸੀਗੇ ਇਸ ਤੋਂ ਬਾਅਦ ਫਿਰ ਖਾਲਿਸਤਾਨ ਮੂਵਮੈਂਟ ਪੈਦਾ ਹੋਈ ਉਹ ਵੀ ਬੇਇਨਸਾਫੀ ਬੇਰੁਜ਼ਗਾਰੀ ਦੇ ਖਿਲਾਫ ਪੈਦਾ ਹੋਈ ਤੁਸੀਂ ਆਉਣਾ ਰਹੋ ਸਰ ਹੈਲੋ ਹੈਲੋ ਜੀ ਸਵਾਗਤ ਸਰ ਟਵਾਣਾ ਸਾਹਿਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹਰਦੀਪ ਸਿੰਘ ਜੀ ਟਵਾਣਾ ਸਾਹਿਬ ਬੜਾ ਵਧੀਆ ਵਿਸ਼ਾ ਤੁਹਾਡਾ ਜਿਹੜੀ ਹੁਣੇ ਹੀ ਹੁਣੇ ਤਾਜ਼ੀ ਤਾਜ਼ੀ ਅਜੇ ਗਰਮ ਗਰਮ ਕੜਾਈ ਚੋਂ ਨਿਕਲੀ ਖਬਰ ਆ ਉੱਤੇ ਤੁਸੀਂ ਵਿਸ਼ਲੇਸ਼ਣ ਕਰ ਰਹੇ ਤੇ ਇਹਦੇ ਵਾਸਤੇ ਵੇਖੋ ਜੀ ਦੋ ਤਰ੍ਹਾਂ ਦੇ ਵਿਚਾਰ ਆ ਰਹੇ ਆ ਜੀ ਜਿਹੜੀ ਤੇ ਆਰ ਐਸ ਐਸ ਬੇਸਡ ਵੋਟ ਆ ਜਾਂ ਸੋਚ ਆ ਜਾਂ ਹਿੰਦੂ ਤਵੀ ਸੋਚ ਆ ਉਹ ਤੇ ਇਹ ਲੱਡੂ ਵੀ ਉਹਨਾਂ ਵੰਡੇ ਭੰਗੜੇ ਵੀ ਪਾਏ ਪਟਾਕੇ ਵੀ ਚਲਾਏ ਸਭ ਕੁਛ ਕੀਤਾ ਦੂਜੇ ਪਾਸੇ ਜਿਹੜੀ ਸੈਕੂਲਰ ਸੋਚ ਆ ਉਹ ਇਹਦਾ ਵਿਰੋਧ ਵੀ ਕਰਦੀ ਪਈ ਆ ਵੇਖੋ ਮੈਂ ਨਾ ਤੇ ਇਹਦੇ ਫੇਵਰ ਚ ਆ ਤੇ ਨਾ ਹੀ ਮੈਂ ਇਹਦਾ ਵਿਰੋਧ ਕਰਦਾ ਮੈਂ ਸਿਰਫ ਦੋ ਚੀਜ਼ਾਂ ਦੇ ਉੱਤੇ ਇੱਕ ਸਵਾਲ ਤੁਹਾਡਾ ਨਾਲ ਦੱਸ ਤੁਹਾਡੇ ਨਾਲ ਸਤਿਕਾਰਯੋਗ ਸਰੋਤਿਆਂ ਨਾਲ ਸਾਂਝਾ ਕਰਨਾ ਚਾਹੁੰਦਾ ਜੀ ਜੀ ਵੀ ਮੈਂ ਪਹਿਲਾਂ ਅਰਜ਼ ਕਰਦਿਆਂ ਵੀ ਮੈਂ ਨਾ ਇਹਦੇ ਹੱਕ ਚ ਨਾ ਮੈਂ ਵਿਰੋਧ ਚ ਜੋ ਵੀ ਹੈ ਆਈ ਡੋਂਟ ਨੋ ਕੀ ਕਹਿ ਸਕਨੇ ਇਹਨੂੰ ਪਰ ਜਿੱਥੇ ਕਿਤੇ ਇੱਕ ਬੰਦੇ ਨਾਲ ਵਹਿਦਾ ਖਿਲਾਫੀ ਹੋਵੇ ਜਾਂ ਉਹਦਾ ਉਹਦੇ ਨਾਲ ਕਰਕੇ ਆਪਾਂ ਇੱਕ ਪ੍ਰੋਮਿਸ ਇੱਕ ਐਗਰੀਮੈਂਟ ਉਹਨੂੰ ਬ੍ਰੇਕ ਕਰੀਏ ਉਹਨੂੰ ਤੁਸੀਂ ਕੀ ਕਹੋਗੇ ਉਹ ਤਾਂ ਧੋਖਾ ਸਰਕਾਰ ਦਾ ਸ਼ਰਿਆਮ ਸ਼ਰਿਆਮ ਪਹਿਲੀ ਗੱਲ ਕਿਉਂਕਿ ਆ ਗਾਣਾ ਤਾਜ਼ਾ ਤਾਜ਼ਾ ਵੱਜਦਾ ਨਾ ਵੀ ਤੇਰੇ ਗੁੱਟ ਨੂੰ ਕੜਾ ਸਰਦਾਰ ਦੀਏ ਤੇ ਡਾਇਮੰਡ ਦੀ ਝਾਂਜਰ ਪਾ ਦਾਂਗੇ ਹੁਣ ਉਹਨੇ ਤੇ ਕਿਸੇ ਨੇ ਡਾਇਮੰਡ ਦੀ ਝਾਂਜਰ ਮੰਗੀ ਨੀ ਆਪ ਹੀ ਪ੍ਰੋਮਿਸ ਕੀਤਾ ਨਾ ਪਾਵਾਂਗੇ ਤੇ ਘਰ ਲਿਆ ਕੇ ਉਹਨੂੰ ਬੱਕਰੀ ਵਾਲੀ ਸੰਗਲੀ ਪਾ ਦਿਓ ਤੇ ਫਿਰ ਉਹ ਤੇ ਫਿਰ ਪ੍ਰੋਮਿਸ ਨਾ ਨਾ ਹੋਇਆ ਸਹੀ ਗੱਲ ਹੈ ਨੰਬਰ ਦੋ ਜੋ ਮੈਂ ਚੀਫ ਮਿਨਿਸਟਰਾਂ ਦੀ ਗੱਲ ਕਰਾਂਗਾ ਜ਼ਿਆਦਾ ਦੀ ਨਹੀਂ ਕਰਾਂਗਾ ਕਿ ਤੁਹਾਡੇ ਕੋਲ ਟਾਈਮ ਥੋੜਾ ਹੁੰਦਾ ਜੀ ਜੀ ਇੱਕ ਕੇਜਰੀਵਾਲ ਸਾਹਿਬ ਤੇ ਇੱਕ ਬਾਦਲ ਸਾਹਿਬ
ਅੱਜ ਤੱਕ ਬੁੱਢੇ ਹੋ ਚੱਲੇ ਆ, ਹੋ ਚੱਲੇ ਕੀ ਆ ਵੀ ਹੋਏ ਹੀ ਆ ਵੀ ਪੰਜਾਬ ਨੂੰ ਵੱਧ ਸੂਬੇ ਮਿਲਣੇ ਚਾਹੀਦੇ, ਪਾਣੀ ਦੇ ਅਧਿਕਾਰ ਮਿਲਣੇ ਚਾਹੀਦੇ ਆ, ਆਨੰਦਪੁਰ ਦਾ ਮਤਾ ਲਾਗੂ ਹੋਣਾ ਚਾਹੀਦਾ, ਦਾਣਿਆਂ ਐਕਸਪੋਰਟ ਕਰਨ ਦਾ ਹੋਣਾ ਚਾਹੀਦਾ, ਫਸਲਾਂ ਦਾ ਮੁਆਵਜ਼ਾ ਜੋ ਵੀ ਪਤਾ ਨੀ ਕੀ ਸੀ ਉਹਦੇ ਵਾਸਤੇ 25 ਦੀਆਂ ਧਾਰਾਂ ਵੀ ਦਿੱਲੀ ਜਾ ਕੇ ਸਾੜੀਆਂ, ਪੰਜਾਬ ਚ ਵੀ ਕੀਤਾ, 2 ਲੱਖ ਬੰਦਾ ਵੀ ਮਰਾਇਆ ਵੀ ਵੱਧ ਅਧਿਕਾਰਾਂ ਖਾਤਰ, ਤੇ ਕੇਜਰੀਵਾਲ ਵੀ ਇਹੋ ਕਿਹਾ ਵੀ ਮੇਰੀ ਲੰਡੀ ਸੂਬੀ ਆ ਮੈਨੂੰ ਸੂਬਾ ਦਿਓ, ਤੇ ਇਹ ਦੋਵੇਂ ਬੰਦੇ ਸਭ ਤੋਂ ਅੱਗੇ ਜਾ ਕੇ ਤੇ ਭੰਗੜਾ ਪਾਉਣ ਵਾਲਿਆਂ ਚ ਵੀ ਸਾਨੂੰ ਬੜੀ ਖੁਸ਼ੀ ਹੈ ਤੋੜਨ ਦੀ, ਇਹਨਾਂ ਦਾ ਕਿਰਦਾਰ ਕੀ ਕਹਿੰਦਾ ਮੇਰਾ ਇੰਨਾ ਹੀ ਸਵਾਲ। ਬਿਲਕੁਲ, ਦਿੱਲੀ ਨੂੰ ਵੱਖਰਾ ਅਧਿਕਾਰ ਮੰਗਦੇ ਨੇ, ਦਿੱਲੀ ਵਰਗਾ ਕਸ਼ਮੀਰ ਵੀ ਬਣਾਤਾ, ਫਿਰ ਹੁਣ ਚੁੱਪ ਨੇ ਹੁਣ ਮੋਦੀ ਦੇ ਨਾਲ ਨੇ। ਅਤੇ ਪੰਜਾਬ ਦੇ ਵਿੱਚ ਵੀ ਇਹੋ ਹੀ ਆ ਵੀ ਇਹ ਹੋ ਕੀ ਰਿਹਾ, ਰਾਜ ਰਾਜਨੀਤੀ ਕਿਸ ਤਰ੍ਹਾਂ ਦੀ ਹੈ, ਕਿਹੜੇ ਡਿਗਰੀ ਦੀ, ਕਿਹੜੇ ਦਰਜੇ ਦੀ ਰਾਜਨੀਤੀ ਹੈ, ਨੀਚ ਕਿਸਮ ਦੀ ਰਾਜਨੀਤੀ ਹੈ। ਥੈਂਕ ਯੂ, ਥੈਂਕ ਯੂ। ਬਿਲਕੁਲ, ਦੇਖੋ ਜਿਹੜਾ ਸੰਵਿਧਾਨਕ ਤੌਰ 'ਤੇ ਸਮਝੌਤਾ ਹੋਇਆ, ਜੋ ਵੀ ਹੋਇਆ, ਤੁਸੀਂ ਉਹ ਸਮਝੌਤੇ ਤੋਂ ਭੱਜ ਰਹੇ ਹੋ, ਤਿਕੜਮਬਾਜ਼ੀ ਕਰ ਰਹੇ ਹੋ। ਤੁਸੀਂ ਟੈਰੋਰਿਜ਼ਮ ਖਤਮ ਕਰਨਾ, ਤੁਹਾਡੇ ਕੋਲ ਹੋਰ ਬੜੇ ਸਾਧਨ ਹੋ ਸਕਦੇ ਨੇ, ਇਹ ਕੋਈ ਤਰੀਕਾ ਥੋੜ੍ਹੀ ਹੈ। ਟੈਰੋਰਿਜ਼ਮ ਕਿੱਥੇ ਨਹੀਂ, ਹੁਣ ਕੀ ਟੈਰੋਰਿਜ਼ਮ, ਜਿੰਨੇ ਕੁ ਬੰਦੇ ਕਸ਼ਮੀਰ ਦੇ ਟੈਰੋਰਿਜ਼ਮ 'ਚ ਮਰਦੇ ਨੇ, ਉਹ ਤੋਂ ਵੱਧ ਬੰਦੇ 250 ਬੰਦਾ ਤਾਂ ਪੰਜਾਬ 'ਚ ਅਵਾਰਾ ਪਸ਼ੂਆਂ ਨਾਲ ਮਰਦਾ। ਆਹ ਵੇਖੋ ਕਿਵੇਂ ਮਹਿਤਾ ਵਾਲੇ ਅਤੇ ਦੂਸਰੇ ਨਿਹੰਗ ਆਪਸ ਦੇ ਵਿੱਚ ਵੈਰੀ ਹੋਏ ਨੇ ਗਊ ਮਾਤਾ ਨੂੰ ਲੈ ਕੇ। ਇਸ ਕਰਕੇ ਜਿੰਨੇ ਬੰਦੇ ਕੁੱਤਿਆਂ ਦੇ, ਹਲਕੇ ਕੁੱਤਿਆਂ ਦੇ ਵੱਢਣ ਨਾਲ ਮਰਦੇ ਨੇ, ਉਹ ਤਾਂ ਟੈਰੋਰਿਜ਼ਮ ਤੋਂ ਕਈ ਗੁਣਾ ਜ਼ਿਆਦਾ ਨੇ। ਉਹ ਕੀ ਟੈਰੋਰਿਜ਼ਮ ਹੋਇਆ ਜੀ? ਸੋ ਇਸ ਦੌਰਾਨ ਤੁਸੀਂ ਵੇਖੋ ਕਿ ਜਿਹੜੇ ਨਕਸਲ ਪ੍ਰਭਾਵਿਤ ਸੂਬੇ ਨੇ ਉਹ ਲੋਕ ਕੀ ਮੰਗਦੇ ਨੇ। ਹੁਣ ਛੱਤੀਸਗੜ੍ਹ ਮੈਂ ਵੇਖਿਆ ਜਾ ਕੇ, ਉੱਥੇ ਹਿੰਦੂਜਾ ਗਰੁੱਪ ਹੈ, ਉਹਨਾਂ ਦੀਆਂ ਸਭ ਤੋਂ ਵੱਧ ਖਾਣਾ ਨੇ। ਆਹ ਕੁਰਕਸ਼ੇਤਰ ਵਾਲਾ ਐੱਮ ਪੀ ਨਵੀਨ ਜਿੰਦਲ, ਕਾਂਗਰਸੀ ਐੱਮ ਪੀ ਹੈ ਜਿਹੜਾ, ਜਿਹਦੀ ਮਾਂ ਭਾਰਤ ਦੀ ਸਭ ਤੋਂ ਅਮੀਰ ਲੇਡੀ ਹੈ ਸਵਿੱਤਰੀ ਜਿੰਦਲ, ਜਿਹੜੀ ਸਰਕਾਰੀ ਕੋਠੀ 'ਚੋਂ ਬਹੁਤ ਔਖੀ ਉਠਾਈ ਹੈ ਚੰਡੀਗੜ੍ਹੋਂ, ਉਹਨਾਂ ਦੀਆਂ ਖਾਣਾ ਨੇ। ਜਿੰਨਾ ਭਾਰਤ ਦਾ ਖਜ਼ਾਨਾ ਇਹ ਲੁੱਟ ਲੁੱਟ ਕੇ ਜਪਾਨ ਜਰਮਨ ਨੂੰ ਭੇਜ ਰਹੇ ਨੇ, ਜਿਹਦੇ 'ਚ ਤਾਂਬਾ ਸਿੱਕਾ ਪਤਾ ਨਹੀਂ ਕੀ ਖਣਿਜ ਉੱਥੋਂ ਨਿਕਲਦੇ ਨੇ, ਜਿਹੜੇ ਸਥਾਨਕ ਲੋਕ ਨੇ ਜਿਨ੍ਹਾਂ ਦੀਆਂ ਪੁਰਖਿਆਂ ਦੀਆਂ ਉੱਥੇ ਜ਼ਮੀਨਾਂ ਨੇ, ਆਦਿਵਾਸੀ ਜਿਹੜੇ ਲੋਕ ਨੇ, ਉਹ ਕਹਿੰਦੇ ਅਸੀਂ ਮਾਡਰਨ ਯੁੱਗ 'ਚ ਜੀਣਾ ਹੀ ਨਹੀਂ ਚਾਹੁੰਦੇ, ਅਸੀਂ ਤਾਂ ਆਪਣੀ ਜ਼ਮੀਨ 'ਤੇ ਖੇਤੀ ਕਰਕੇ ਜਿਉਣਾ ਚਾਹੁੰਦੇ ਹਾਂ। ਇਹਨਾਂ ਨੇ ਉਹਨਾਂ ਲੋਕਾਂ ਨੂੰ ਉੱਥੋਂ ਖਦੇੜ ਰਹੇ ਨੇ। ਭਾਰਤੀ ਅਸਲ ਦੇ ਵਿੱਚ ਭਾਰਤ ਦੇ ਰਾਸ਼ਟਰੀ ਲੋਕ ਤਾਂ ਉਹ ਨੇ, ਭਾਰਤ ਦੇ ਦੇਸ਼ ਭਗਤ ਤਾਂ ਨਕਸਲੀ ਨੇ, ਜਿਹੜੇ ਕਹਿੰਦੇ ਨੇ ਕਿ ਸਾਨੂੰ ਸਾਡੀ ਜ਼ਮੀਨ 'ਤੇ ਰਹਿਣ ਦਿਓ, ਜਿਹੜਾ ਥੱਲੇ ਖਜ਼ਾਨਾ ਦੱਬਿਆ ਰਹਿਣ ਦਿਓ, ਕਿ ਇਹ ਆਉਣ ਵਾਲੇ ਸਮੇਂ 'ਚ ਜਦੋਂ ਕਿਤੇ ਹੋਊਗਾ ਕੱਢ ਲਿਓ, ਸਾਨੂੰ ਸਾਡੀਆਂ ਜ਼ਮੀਨਾਂ ਤੋਂ ਕਿਉਂ ਉਜਾੜ ਦਿਓ। ਪਰ ਇਹ ਉਹਨਾਂ ਦੀਆਂ ਜ਼ਮੀਨਾਂ 'ਤੇ ਧੱਕੇ ਨਾਲ ਕਬਜ਼ੇ ਕਰਕੇ, ਇਹ ਹਿੰਦੂਜਾ ਗਰੁੱਪ ਜਾਂ ਇਹ ਨਵੀਨ ਜਿੰਦਲ ਗਰੁੱਪ, ਇਹ ਸਭ ਕਾਂਗਰਸੀ, ਇਹ ਅਕਾਲੀ, ਭਾਜਪਾ, ਇਹ ਸਭ ਜਿਹੜੇ ਖਾਣ ਵਾਲੇ ਮੰਤਰੀ ਨੇ, ਇਹ ਉੱਥੇ ਅਰਬਾਂ ਦਾ ਖਜ਼ਾਨਾ ਕੱਢ ਕੇ ਦੇਸ਼ ਨੂੰ ਜਿਹੜਾ ਹੈਗਾ ਧੋਖੇ 'ਚ ਰੱਖ ਕੇ ਸਾਰਾ ਖਜ਼ਾਨਾ ਭਾਰਤ ਦਾ ਵਿਦੇਸ਼ਾਂ 'ਚ ਵੇਚ ਰਹੇ ਨੇ। ਬਾਹਰਲੇ ਮੁਲਕਾਂ ਨੇ ਉਹ ਖਜ਼ਾਨਾ ਢੱਕ ਰੱਖਿਆ ਜੇ, ਉਹ ਨਹੀਂ ਮਾਈਨਿੰਗ ਕਰਦੇ। ਪਰ ਉਹ ਜਿਹੜੇ ਲੋਕ ਨੇ ਉਹ ਦੇਸ਼ ਭਗਤ ਹੋ ਗਏ, ਜਿਹੜੇ ਆਪਣੀ ਜ਼ਮੀਨ ਲਈ ਲੜਦੇ, ਜਿਨ੍ਹਾਂ ਨੇ ਕਹਿੰਦੇ ਸਾਨੂੰ ਆਲੂ ਗੋਭੀ ਇੱਥੇ ਹੋਵੇ, ਉਹ ਤੁਸੀਂ ਗਦਾਰ ਬਣਾ ਦਿੱਤੇ। ਸੋ ਨਕਸਲਡ ਮੂਵਮੈਂਟ ਕੀ ਹੈ? ਸਿਰਫ ਆਪਣੇ ਹਕੂਕ ਲਈ ਕਿ ਸਾਨੂੰ ਆਪਣੇ ਲਾਈਫ ਸਟਾਈਲ ਨਾਲ ਜਿਉਣ ਦਿਓ। ਇੱਕ ਪਾਸੇ RSS ਹੈ ਜਿਹੜੀ ਕਹਿੰਦੇ ਹੁਣ ਪਰਿਵਾਰ ਨਿਯੋਜਨ ਦੇ ਵੱਖਰੇ ਤਰੀਕੇ ਅਪਣਾਏਗੀ। ਇਹਨਾਂ ਨੇ ਪੂਨੇ ਦੇ ਵਿੱਚ ਸਮਾਗਮ ਕਰਾਏ ਨੇ ਕਿ ਨਵੇਂ ਵਿਆਹੇ ਜੋੜਿਆਂ ਨੂੰ ਅਸੀਂ ਕੁਦਰਤੀ ਤਰੀਕੇ ਨਾਲ ਕਿਵੇਂ ਬੱਚਾ ਪੈਦਾ ਕਰਨਾ, ਕਿਵੇਂ ਜਨਰੇਸ਼ਨ ਵਧਾਉਣੀ ਹੈ, ਉਹ ਕੈਂਪ ਲਾਵਾਂਗੇ। ਇੱਕ ਪਾਸੇ ਜਿਹੜੇ ਆਦਿਵਾਸੀ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਆ, ਮੋਦੀ ਸਾਹਿਬ ਦਾ ਭਾਲਾ ਲੈ ਕੇ ਜੰਗਲ 'ਚ ਤੁਰੇ ਫਿਰਦੇ ਆ ਡਿਸਕਵਰੀ 'ਤੇ, ਅਤੇ ਦੂਸਰੇ ਪਾਸੇ ਜਿਹੜੇ ਜੰਗਲ 'ਚ ਰਹਿਣਾ ਚਾਹੁੰਦੇ ਨੇ ਉਹਨਾਂ ਨੂੰ ਤੁਸੀਂ ਅੱਤਵਾਦੀ ਬਣਾ ਰਹੇ ਹੋ। ਉਹ ਕਿਹੜਾ ਅੱਤਵਾਦ ਹੈ ਜੀ? ਉਹ ਤਾਂ ਹਿੰਦੂ ਨੇ ਨਾ, ਉਹ ਤਾਂ ਕੋਈ ਮੁਸਲਿਮ ਜਾਂ ਸਿੱਖ ਨਹੀਂ ਹੈ, ਤੁਸੀਂ ਉਹਨਾਂ ਨੂੰ ਵੀ ਉੱਥੋਂ ਉਖਾੜ ਰਹੇ ਹੋ। ਔਰ ਉੱਥੇ ਤੁਹਾਡੀਆਂ ਭਾਜਪਾ ਹੀ ਸਰਕਾਰਾਂ ਰਾਜ ਕਰਦੀਆਂ ਨੇ, ਕਾਂਗਰਸ 'ਤੇ ਹਮੇਸ਼ਾ ਅਟੈਕ ਹੁੰਦਾ ਨਕਸਲੀਆਂ ਵੱਲੋਂ। ਸੋ ਇਹ ਡਬਲ ਜਿਹੜੀ ਨੀਚ ਕਿਸਮ ਦੀ ਰਾਜਨੀਤੀ ਜਿਹੜੀ ਹੋ ਰਹੀ ਹੈ। ਤੁਸੀਂ ਆਨ ਐਰ ਹੋ ਸਰ? ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਮੈਂ ਤਾਂ ਜੀ ਇਸ ਨੂੰ ਕੋਈ ਚੰਗਾ ਨਹੀਂ ਵਰਤਿਆ, ਆਪਦਾ ਹਰੇਕ ਤਾਂ ਵਿਚਾਰ ਹੈ। ਮੈਂ ਤਾਂ ਇਸ ਨੂੰ ਧਾਰਾ ਜੀ ਖਤਮ ਕੀਤੀ ਹੈ ਇਹਨਾਂ ਨੇ,
ਮੈਂ ਤਾਂ ਇਹਨੂੰ ਨੀ ਚੰਗਾ ਸਮਝ ਆਈ, ਮੈਂ ਤਾਂ ਮਾੜੀ ਗੱਲ ਕਰੀ ਇਹਨਾਂ ਨੇ ਜੀ। ਬਿਲਕੁਲ, ਥੈਂਕ ਯੂ। ਜਿਹੜੀਆਂ ਐਨ ਡੀ ਏ ਦੀਆਂ ਕਈ ਭਾਈਵਾਲ ਪਾਰਟੀਆਂ ਨੇ ਉਹ ਵੀ ਕਹਿੰਦੀ ਕਿ ਸਾਡਾ ਫੈਸਲਾ ਨਹੀਂ, ਇਹ ਬੀਜੇਪੀ ਦਾ ਫੈਸਲਾ, ਆਰ ਐੱਸ ਐੱਸ ਦਾ, ਜਨ ਸੰਘ ਦਾ ਫੈਸਲਾ, ਜਿਸ ਦੀ ਨੀਂਹ ਹੈ ਜਿਹੜੀ ਸ਼ਿਆਮਾ ਪ੍ਰਸ਼ਾਦ ਮੁਖਰਜੀ ਨੇ ਰੱਖੀ ਸੀ ਹਿੰਦੂ ਸਭਾ ਦੇ ਤੌਰ 'ਤੇ। ਸੋ ਇਸ ਸਾਰੇ ਸਿਲਸਿਲੇ ਦੇ ਦੌਰਾਨ ਸਤਿਆਪਾਲ ਮਲਿਕ ਜਿਹੜੇ ਕਸ਼ਮੀਰ ਦੇ ਗਵਰਨਰ ਨੇ ਪੁਲਵਾਮਾ ਅਟੈਕ ਤੋਂ ਪਹਿਲਾਂ ਦੇ, ਉਹ ਜਨਾਬ ਕਹਿੰਦੇ ਨੇ ਕੱਲ੍ਹ ਤੱਕ ਕਹਿੰਦੇ ਨੇ, ਕਹਿੰਦੇ ਕਸ਼ਮੀਰ 'ਚ ਸ਼ਾਂਤੀ ਹੈ, ਇੱਥੇ ਤਾਂ ਜੇ ਲਾਲ ਚੌਂਕ 'ਚ ਹਿਜਕੀ ਵੀ ਲੈਂਦਾ ਕੋਈ ਕਹਿੰਦੇ ਬੰਬ ਬਣ ਜਾਂਦੀ, ਇੱਥੇ ਤਾਂ ਕੋਈ ਪ੍ਰੋਬਲਮ ਹੀ ਨਹੀਂ। ਅਤੇ ਜੇ ਕੋਈ ਪ੍ਰੋਬਲਮ ਨਹੀਂ, ਤੁਹਾਡਾ ਜਿਹੜਾ ਪ੍ਰਤੀਨਿਧੀ ਹੈ ਗਵਰਨਰ ਹੈ ਉਹ ਕਹਿ ਰਿਹਾ ਕੋਈ ਪ੍ਰੋਬਲਮ ਨਹੀਂ, ਤੁਸੀਂ ਅਮਰਨਾਥ ਯਾਤਰਾ ਕੈਂਸਲ ਕੀਤੀ ਫਟਾਫਟ, 3 ਤਲਾਕ ਬਿੱਲ ਪਾਸ ਕੀਤਾ ਤਾਂ ਜੋ ਮੁਸਲਿਮ ਮਹਿਲਾ ਵਰਗ ਨੂੰ ਆਪਣੇ ਨਾਲ ਜੋੜੋ, ਧੜਾ ਧੜਾ ਜਿਹੜੇ ਬਿੱਲ ਪਾਸ ਕਰ ਰਹੇ ਹੋ, ਅਤੇ ਧੜਾ ਧੜਾ ਜਿਹੜਾ ਤੁਸੀਂ ਕਸ਼ਮੀਰ ਦੀ ਯਾਤਰਾ ਅੱਧ ਵਿਚਾਲੇ ਛੱਡ ਗਏ, ਤਾਂ ਜੋ ਲੋਕਾਂ ਦੇ ਮਨ 'ਚ ਇਹ ਮੈਸੇਜ ਆਵੇ ਕਿ ਕਸ਼ਮੀਰ ਤਾਂ ਅੱਤਵਾਦੀਆਂ ਦਾ ਮੁਲਕ ਹੋ ਗਿਆ, ਉੱਥੇ ਤਾਂ ਤੁਹਾਨੂੰ ਬਾਬਾ ਬਰਫਾਨੀ ਦੇ ਦਰਸ਼ਨ ਵੀ ਨਹੀਂ ਕਰਨ ਦਿੱਤੇ ਜਾਂਦੇ। ਬਿਨਾਂ ਵਜ੍ਹਾ ਅਮਰਨਾਥ ਯਾਤਰਾ ਰੁਕਵਾ ਕੇ 4 ਲੱਖ ਜਿਹੜੇ ਯਾਤਰੀ ਸੀਗੇ ਉਹਨਾਂ ਨੂੰ ਯਾਤਰਾ ਤੋਂ ਲਾਂਭੇ ਕਰਕੇ ਜਿਹੜਾ ਘਰ ਭਿਜਵਾਇਆ ਗਿਆ, 25,000 ਟੂਰਿਸਟਾਂ ਨੂੰ ਕੱਢਿਆ ਗਿਆ ਕਿ ਭੱਜੋ ਇੱਥੋਂ, ਤਾਂ ਜੋ ਪੂਰੀ ਦੁਨੀਆ 'ਚ ਇਹ ਮੈਸੇਜ ਆਵੇ ਕਿ ਕਸ਼ਮੀਰ ਤਾਂ ਬੰਬ ਬਣ ਗਿਆ, ਕਸ਼ਮੀਰ 'ਚ ਤਾਂ ਅੱਤਵਾਦ ਪੈ ਗਿਆ। ਉਹ ਜਿਹੜਾ ਸਾਰੀ ਗੇਮ ਰਚੀ ਗਈ ਹੈ ਤਾਂ ਜੋ ਲੋਕਾਂ ਦੇ, ਹੁਣ ਆਮ ਹਿੰਦੂ ਖੁਸ਼ ਹੈ ਕਿ ਚੰਗਾ ਹੋਇਆ ਮੁਸਲਮਾਨਾਂ ਦੀ ਧਾਰਾ ਖੋਲ੍ਹੀ, ਚੰਗਾ ਹੋਇਆ ਉਹਨਾਂ ਦੀ ਥਾਲੀ 'ਚੋਂ ਕਬਾਬ ਚੁੱਕ ਲਿਆ, ਪਰ ਇੱਥੇ ਤੁਹਾਨੂੰ ਕਿੰਨਾ ਕੁ ਕਬਾਬ ਮਿਲਦਾ ਹੈ, ਇਹ ਗੱਲ ਸੋਚਣ ਦੀ ਹੈ। ਸਭ ਜਿਹੜਾ ਉਹੀ ਸਾਮ ਦਾਮ ਤੰਡ ਭੇਦ, ਉਹੀ ਚਣਕਿਆ ਨੀਤੀ ਦੇ ਚਾਲੇ ਨੇ। ਤੁਸੀਂ ਆਉਂਦੇ ਰਹੋ ਸਰ। ਹੈਲੋ, ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ, ਉਹ ਗੁਰਦਿਆਲ ਸਿੰਘ ਜੀ, ਸਵਾਗਤ। ਹਾਂਜੀ ਭਾਜੀ, ਮੈਂ ਕਹਿਣਾ ਚਾਹੁੰਦਾ ਜਿਹੜਾ ਇੰਡੀਆ ਦੇ ਆਰ ਨਾਟ ਡਿਜ਼ਾਈਨ ਟੂ ਐਕਸਪੈਂਡ, ਜਿਹੜਾ ਰਿਲੀਜਨਸ ਹੈਗੇ ਆ ਦੇ ਆਰ ਡਿਜ਼ਾਈਨ ਟੂ ਐਕਸਪੈਂਡ, ਉਹਨਾਂ ਤੋਂ ਫਿਰ ਇਹਨਾਂ ਨੂੰ ਆਪਦਾ ਜਿਹੜਾ ਜਿਹੜੀ ਸਿਵਲੇਸ਼ਨ ਉਹਨੂੰ ਪ੍ਰਜਾਵ ਕਰਨ ਵਾਸਤੇ, ਪ੍ਰੋਟੈਕਟ ਕਰਨ ਵਾਸਤੇ ਕੁਛ ਨਾ ਕੁਛ ਇਹਨਾਂ ਨੂੰ ਕਰਨਾ ਪੈਣਾ ਹੈ। ਹੁਣ ਜਿਹੜੇ ਇੱਕ ਮੇਰੇ ਖਿਆਲ ਨੂੰ ਆਪਾਂ ਜਿਹੜੇ ਕਾਰਪੋਰੇਟ ਵਰਲਡ ਨੂੰ ਕਹਿ ਦਿੰਦੇ, ਇੱਕ ਤਾਂ ਇੰਟਰਨਲ ਕਾਰਪੋਰੇਟ ਸਿਸਟਮ ਹੈ, ਇੱਕ ਆਪਣਾ ਐਕਸਟਰਨਲ ਹੈਗਾ ਰਹੇ, ਉਹਨਾਂ ਕੰਫਲਿਕਟ ਜਾ ਰਿਹਾ ਵੀ ਉਹ ਜਿਹੜਾ ਇੰਟਰਨਲ ਆ। ਹੁਣ ਜਿਵੇਂ ਆਪਣੇ ਏਅਰ ਇੰਡੀਆ ਦਾ ਬਲਾਸਟ ਹੋਇਆ ਸੀ ਰਾਈ, ਉਹਦੇ 'ਚ ਵੀ ਹੁਣ ਤੁਸੀਂ ਬੁੱਕ ਪੜ੍ਹ ਲਓ ਆਪਣੀ ਜਿਹੜੀ ਸੋਫਟ ਟਾਰਗੇਟ, ਉਹ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਉਹ 'ਚ ਕੀ ਸੀਗਾ ਉਹਦੇ ਪਿੱਛੇ ਸਾਰਾ ਕੁਛ। ਇਹ ਜਿਹੜਾ ਜਿਵੇਂ ਆਪਣੇ, ਮੈਂ ਐਡਵਰਟਾਈਜ਼ ਸੁਣ ਰਿਹਾ ਸੀਗਾ ਆਪਣੇ ਸੀ ਡੀ ਰੀਰਾਈਟ, ਜਿਹੜੀ ਆਪਾਂ ਸੀ ਡੀ ਕਹਿੰਦੇ ਹਾਂ ਰਾਈਟ, ਕੰਪਿਊਟਰ ਦੀ, ਉਹਦੀ ਐਡਵਰਟਾਈਜ਼ਮੈਂਟ ਕਰ ਰਹੇ ਸੀ ਇੰਡੀਆ ਦੇ ਵਿੱਚ। ਉਹ ਲੜਕੀ ਦਾ ਸੀਗਾ ਜਿਵੇਂ ਆਪਾਂ ਕਹਿੰਦੇ ਮੁਕਲਾਵੇ ਵਾਲੀ ਰਾਹ ਸੀਗੀ, ਅਤੇ ਉਹ ਕਦੇ ਉਹਦੇ ਆਪਣੇ ਗਲ ਤੋਂ ਜਦੋਂ ਉਹਦਾ ਨੰਗਾ ਕਰਦੇ, ਉਹਦੇ ਕਿਸੇ ਦਾ ਨਾਂ ਲਿਖਿਆ ਸੀ, ਕਿਸੇ ਦਾ ਬਾਂਹ 'ਤੇ ਲਿਖਿਆ ਸੀ। ਜਿਹੜਾ ਐਕਸਟਰਨਲ ਕਾਰਪੋਰੇਟ ਵਰਲਡ ਆ, ਫਿਰ ਆਪਦਾ ਸੋਸ਼ਲ ਏਜੰਡਾ ਵੀ ਇੱਦਾਂ ਦਾ ਫਿਰ ਉਹ ਪੁਸ਼ ਕਰਦਾ ਹੈਗਾ ਰਾਈਟ। ਮੇਰਾ ਖਿਆਲ ਇੰਟਰਨਲ ਜਿਹੜਾ ਕਾਰਪੋਰੇਟ ਸਿਸਟਮ ਉਹਨੂੰ ਵੀ ਫਿਰ ਮੇਰਾ ਖਿਆਲ ਆਈ ਥਿੰਕ ਇਜ਼ ਬੈਟਰ ਦੈਨ ਪਾਕਿਸਤਾਨ। ਥੈਂਕ ਯੂ, ਮਿਹਰਬਾਨੀ ਸਰ ਗੁਰਦਾਲ ਸਿੰਘ ਜੀ। ਬਿਲਕੁਲ, ਦੇਖੋ ਧਰਮ ਨੂੰ ਨਾ ਹਮੇਸ਼ਾ ਕਾਰਪੋਰੇਟ ਨੇ ਯੂਜ਼ ਕੀਤਾ, ਧਰਮ ਨੂੰ ਹਮੇਸ਼ਾ ਜਿਹੜਾ ਸਿਆਸਤ ਆ ਉਸਨੇ ਵਰਤਿਆ, ਨੁਕਸਾਨ ਕੀਤਾ। ਧਰਮ ਦਾ ਆਧਾਰ ਬਣਾ ਕੇ ਬੁੱਧਿਜ਼ਮ ਵਧਿਆ, ਧਰਮ ਦਾ ਆਧਾਰ ਬਣਾ ਕੇ ਹਿੰਦੂਇਜ਼ਮ ਵਧਿਆ, ਧਰਮ ਦਾ ਆਧਾਰ ਬਣਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਬਾਬਾ ਫੂਲਾ ਸਿੰਘ ਦੀ ਸਹਾਇਤਾ ਨਾਲ ਆਪਣਾ ਰਾਜਭਾਗ ਕਾਇਮ ਕੀਤਾ, ਬਾਕੀ ਮਿਸਲਾਂ ਨੂੰ ਦਬਾਇਆ ਗਿਆ। ਨਵਾਬ ਕਪੂਰ ਸਿੰਘ ਹੋਰਾਂ ਦੇ, ਜਿਨ੍ਹਾਂ ਨੂੰ ਦਿੱਲੀ ਦੀ ਸਰਦਾਰੀ ਬਖਸ਼ੀ ਸੀਗੀ, ਨਵਾਬ ਦੀ ਸਰਦਾਰੀ ਬਖਸ਼ੀ ਸੀ, ਉਹਨਾਂ ਦੇ ਪਰਿਵਾਰਾਂ ਦਾ ਕੀ ਹਸ਼ਰ ਹੋਇਆ ਰਣਜੀਤ ਸਿੰਘ ਰਾਜ 'ਚ, ਕਿਸੇ ਨੇ ਨਹੀਂ ਸੋਚਿਆ। ਅਸੀਂ ਸਿਰਫ ਮਹਾਰਾਜਾ ਰਣਜੀਤ ਸਿੰਘ ਦੇ ਸੋਹਲੇ ਗਾਉਂਦੇ ਹਾਂ ਕਿ ਸਿੱਖ ਬਾਦਸ਼ਾਹ ਸੀ ਸਾਡਾ। ਉਹੀ ਪੈਟਰਨ ਬਾਦਲ ਸਾਹਿਬ ਨੇ ਅਪਣਾਇਆ, ਪੰਥਕ ਪਾਰਟੀ ਦਾ, ਫਖਰੇ ਕੌਮ ਦਾ। ਸੋ ਉਹੀ ਪੈਟਰਨ ਹੈ ਜਿਹੜਾ ਬੀਜੇਪੀ ਅਪਣਾ ਰਹੀ ਹੈ ਹਿੰਦੂਤਵ ਦਾ, ਕਿ ਇਹ ਤਾਂ ਕੁਰਬਾਨੀ ਬਹੁਤ ਹੈ ਜੀ, ਮੋਦੀ ਸਾਹਿਬ ਦੀ ਪਤਨੀ ਦੀ ਤਾਂ ਕੁਰਬਾਨੀ ਬਹੁਤ ਹੈ ਕਿ ਮੋਦੀ ਸਾਹਿਬ ਦੀ ਪਤਨੀ ਉਹਨਾਂ ਦੇ ਕੰਮ 'ਚ ਦਖਲ ਨਹੀਂ ਦਿੰਦੀ, ਪਿੱਛੇ ਸਾਰਾ ਕਾਰਪੋਰੇਟ ਲਾਣਾ ਜਿਹੜੇ ਅਰਬਾਂ ਖਰਬਾਂ ਪਤੀ ਹੋਈ ਜਾ ਰਹੇ ਨੇ।
ਸੋ ਧਰਮ ਨੂੰ ਹਮੇਸ਼ਾ ਵਰਤਿਆ ਗਿਆ, ਧਰਮ ਦਾ ਹਮੇਸ਼ਾ ਸਿਆਸਤ ਨੁਕਸਾਨ ਕਰਦੀ ਆਈ ਹੈ। ਇੱਕ ਵਕਫਾ ਲਵਾਂਗੇ, ਵਕਫੇ ਤੋਂ ਬਾਅਦ ਆਪਦਾ ਸਵਾਗਤ ਰਹੇਗਾ। ਹੈਲੋ ਗਲੋਬਲ ਪੰਜਾਬ ਪ੍ਰੋਗਰਾਮ ਦੇ ਦਾਨਿਸ਼ਵੰਦ ਦਰਸ਼ਕਾਂ ਦਾ ਇਸ ਪ੍ਰੋਗਰਾਮ ਦੇ ਵਿੱਚ ਪਰਮਿੰਦਰ ਸਿੰਘ ਟਿਵਾਣਾ ਵੱਲੋਂ ਸਵਾਗਤ ਹੈ। ਗਲੋਬਲ ਪੰਜਾਬ ਟੈਲੀਵਿਜ਼ਨ ਅਮਰੀਕਾ ਚੈਨਲ, ਪੰਜਾਬੀ ਟੀਵੀ ਕੈਨੇਡਾ ਅਤੇ D5 ਚੈਨਲ ਦੇ ਸਤਿਕਾਰ ਦਰਸ਼ਕੋ, ਇਹ ਪ੍ਰੋਗਰਾਮ ਭਾਰਤੀ ਸਮੇਂ ਮੁਤਾਬਕ ਮੰਗਲਵਾਰ ਤੋਂ ਸ਼ਨੀਵਾਰ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਔਨਰ ਹੁੰਦਾ ਹੈ। ਇਸ ਪ੍ਰੋਗਰਾਮ ਦਾ ਰਿਪੀਟ ਤੁਸੀਂ ਸਾਡੇ ਕੈਨੇਡਾ ਵਾਲੇ ਚੈਨਲ ਪੰਜਾਬੀ ਦੇ ਨਾਂ 'ਤੇ ਬਣੇ ਯੂਟਿਊਬ ਪੇਜ 'ਤੇ ਵੇਖ ਸਕਦੇ ਹੋ। ਚੈਨਲ ਪੰਜਾਬੀ ਨੂੰ ਪੂਰੇ ਕੈਨੇਡਾ ਦੇ ਵਿੱਚ ਤੁਸੀਂ ਕੈਨੇਡਾ ਜਿਹੜੇ ਚਾਰੋ ਕੇਬਲ ਨੈਟਵਰਕ ਨੇ ਰੋਜ਼ਰ, ਬੈਲ, ਸ਼ਾਹ ਅਤੇ ਟੈਲਸ 'ਤੇ ਵੇਖ ਸਕਦੇ ਹੋ। ਅਤੇ ਗਲੋਬਲ ਪੰਜਾਬ ਦੀ ਜਿਹੜੀ ਐਪ ਹੈ ਜ਼ਰੂਰ ਡਾਊਨਲੋਡ ਕਰੋ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਜਿਹੜਾ ਸਾਡਾ ਪਟਿਆਲਾ ਸਟੂਡੀਓ ਦਾ ਗਲੋਬਲ ਪੰਜਾਬ ਦਾ ਹੈੱਡ ਆਫਿਸ ਦਾ ਨੰਬਰ ਹੈ, ਉਹ ਹੈ 0175-5156। ਅਮੈਰੀਕਾ ਦਾ ਨੰਬਰ ਹੈ 201-301-2785। ਅੱਜ ਦਾ ਆਪਣਾ ਮੁੱਦਾ ਹੈ ਕਿ ਜਿਸ ਤਰ੍ਹਾਂ ਭਾਰਤ ਸਰਕਾਰ ਵੱਲੋਂ ਧਾਰਾ 370 ਵਗੈਰਾ ਨੂੰ 35 ਨੂੰ ਖਤਮ ਕਰ ਦਿੱਤਾ ਗਿਆ, ਇਸ ਦੇ ਨਾਲ ਕਸ਼ਮੀਰ ਨੂੰ ਜਿੰਨੇ ਵੀ ਵੱਧ ਅਧਿਕਾਰ ਮਿਲੇ ਸੀ, ਕਸ਼ਮੀਰ ਦਾ ਵੱਖਰਾ ਸੰਵਿਧਾਨ ਅਤੇ ਝੰਡਾ ਸੀਗਾ, ਦੋਹਰੀ ਨਾਗਰਿਕਤਾ ਸੀ, ਵਿਸ਼ੇਸ਼ ਅਧਿਕਾਰ ਸੀ, ਐਮਰਜੈਂਸੀ ਕਸ਼ਮੀਰ 'ਚ ਨਹੀਂ ਸੀ ਲਾਈ ਜਾ ਸਕਦੀ, ਵਿਧਾਨ ਸਭਾ ਵੀ ਪੂਰੇ ਭਾਰਤ ਦੇ ਵਿੱਚ 5-5 ਸਾਲ ਦੀ ਸੀ, ਇੱਥੇ 6 ਸਾਲ ਦੀ ਹੁੰਦੀ ਹੈ, ਆਰਟੀ ਕਾਨੂੰਨ ਲਾਗੂ ਨਹੀਂ ਹੁੰਦਾ ਅਤੇ ਰੱਖਿਆ, ਵਿਦੇਸ਼ ਅਤੇ ਵਿੱਤੀ ਮਾਮਲਿਆਂ ਦੇ ਸੰਬੰਧੀ ਹੀ ਕਾਨੂੰਨ ਲਾਗੂ ਹੁੰਦੇ ਸੀ, ਪਰ ਹੁਣ ਸਾਰੇ ਵਿਸ਼ੇਸ਼ ਅਧਿਕਾਰ ਖਤਮ ਕਰ ਦਿੱਤੇ ਗਏ ਨੇ। ਹੋਰਨਾਂ ਸੂਬਿਆਂ ਦੇ ਲੋਕ ਵੀ ਹੁਣ ਕਸ਼ਮੀਰ 'ਚ ਰਹਿ ਸਕਣਗੇ, ਜਾਇਦਾਦਾਂ, ਜ਼ਮੀਨਾਂ ਖਰੀਦ ਸਕਣਗੇ, ਹੋਰ ਅਤੇ ਹੋਰ ਵੋਟ ਵੀ ਪਾ ਸਕਣਗੇ। ਜਿਸ ਤਰ੍ਹਾਂ ਉੱਥੇ ਸਥਾਨਕ ਕਸ਼ਮੀਰੀਆਂ ਦੀ ਵੋਟ ਸੀ, ਉੱਥੇ ਹੁਣ ਗੈਰ ਕਸ਼ਮੀਰੀ ਆਪਣੀਆਂ ਵੋਟਾਂ ਬਣਾਉਣਗੇ ਅਤੇ BJP ਵਰਗੀਆਂ ਪਾਰਟੀਆਂ ਨੂੰ ਆਪਣੀਆਂ ਵੋਟ ਬੈਂਕ ਵਧਾਉਣ ਦਾ ਮੌਕਾ ਮਿਲੇਗਾ। ਜਿਸ ਤਰ੍ਹਾਂ 3 MP BJP ਦੇ ਨੇ ਅਤੇ 3 ਜਿਹੜੇ ਨੈਸ਼ਨਲ ਕਾਨਫਰੰਸ ਦੇ ਨੇ, ਸੋ ਉਹ BJP ਆਪਣੇ ਪੈਰ ਉੱਥੇ ਜਮਾਏਗੀ। ਅਤੇ ਹੁਣ ਇਸ ਸਹੂਲਤਾਂ ਨੂੰ ਸਾਰੀਆਂ ਨੂੰ ਖਤਮ ਕਰ ਦਿੱਤਾ ਗਿਆ, ਸੰਸਦ ਤੋਂ ਪਾਸ ਕਾਨੂੰਨ ਹੁਣ ਉੱਥੇ ਸਿੱਧੇ ਲਾਗੂ ਹੋਣਗੇ। ਪਹਿਲਾਂ ਉੱਥੇ ਰਾਜਿਆਂ ਮਹਾਰਾਜਿਆਂ ਦੇ ਵਕਤ ਦਾ ਜਿਹੜਾ ਸੰਵਿਧਾਨ ਸੀਗਾ ਉਹ ਲਾਗੂ ਹੁੰਦਾ ਸੀ, ਸੋ ਇਹ ਕਈ ਸਾਰੇ ਵਖਰੇਵੇਂ ਸੀਗੇ ਜਿਨ੍ਹਾਂ ਨੂੰ ਖਤਮ ਕੀਤਾ ਗਿਆ। ਪਰ ਇਸ ਦਾ ਆਮ ਆਵਾਮ ਨੂੰ ਬਹੁਤਾ ਫਾਇਦਾ ਨਹੀਂ ਸੀ ਹੁੰਦਾ। ਕਸ਼ਮੀਰ ਦੇ ਜਿਹੜੇ ਨੇਤਾ ਨੇ, ਭਾਵੇਂ ਨੈਸ਼ਨਲ ਕਾਨਫਰੰਸ ਦਾ ਅਬਦੁੱਲਾ ਪਰਿਵਾਰ ਹੈ ਜਾਂ PDP ਮੁਫਤੀ ਪਰਿਵਾਰ ਹੈ, ਇਹੀ ਮੌਜਾਂ ਲੁੱਟਦੇ ਸੀ, ਜਾਂ ਜਿਹੜੇ ਕੁਛ ਦਹਿਸ਼ਤਗਰਦ ਗਰੁੱਪ ਨੇ, ਜਾਂ ਕੁਛ ਜਿਹੜੇ ਜ਼ਾਕਰ ਵਰਗੇ ਉਹ ਦਹਿਸ਼ਤਗਰਦ ਨੇ ਜਿਹੜੇ ਭਾਰਤੀ ਜਹਾਜ਼ ਅਗਵਾ ਕਰਕੇ ਲੈ ਜਾਂਦੇ ਨੇ, ਏਜੰਸੀਆਂ ਦੇ ਪਲਾਂਟ ਕੀਤੇ ਹੋਏ ਬੰਦੇ ਸੀ। ਕਿਉਂਕਿ ਕਸ਼ਮੀਰ ਦਾ ਸੱਚ ਪੜ੍ਹਨ ਵਾਸਤੇ ਇੱਕ ਕਿਤਾਬ ਬੜੀ ਅੱਛੀ ਇਹਨੀ ਦਿਨੀ ਆਈ ਹੈ, ਕਸ਼ਮੀਰ ਦੀ ਦਾਸਤਾਂ, ਰਾਹ ਦੇ IB ਦੇ ਡਾਇਰੈਕਟਰ ਰਹੇ AS ਦੁਲਟ ਸਾਹਿਬ ਦੀ ਲਿਖੀ ਇਹ ਕਿਤਾਬ ਹੈ, ਜਿਸ ਦੇ ਵਿੱਚ ਕਈ ਸਾਰੇ ਖੁਲਾਸੇ ਨੇ ਕਿ ਭਾਰਤ ਦਾ ਪਹਿਲਾ ਜਹਾਜ਼ ਜਦੋਂ ਅਗਵਾ ਹੁੰਦਾ, ਜਿਸ ਨੂੰ ਜਾਕਰ ਨਾਂ ਦੇ ਇੱਕ ਬੰਦੇ ਨੇ ਅਗਵਾ ਕੀਤਾ ਸੀ, ਉਸ ਜਾਕਰ ਨੂੰ ਕਸ਼ਮੀਰ ਏਅਰਪੋਰਟ 'ਤੇ ਭਾਰਤ ਦੀਆਂ ਏਜੰਸੀਆਂ ਵੱਲੋਂ ਲਗਾਇਆ ਗਿਆ BSF ਦੇ CRP 'ਚ ਭਰਤੀ ਕਰਕੇ, ਅਤੇ ਉਹੀ ਬੰਦਾ ਫਿਰ ਭਾਰਤੀ ਜਹਾਜ਼ ਨੂੰ ਅਗਵਾ ਕਰਕੇ ਲੈ ਗਿਆ। ਅਤੇ ਇਹ ਜਿਹੜੀ ਸਾਰੀ ਗੇਮ ਚੱਲਦੀ ਹੈ, ਇਸ ਬਣਾ 'ਤੇ ਪਾਕਿਸਤਾਨ ਦੇ ਜਹਾਜ਼ਾਂ ਨੂੰ ਭਾਰਤ ਦੇ ਵਿੱਚੋਂ ਉੱਡਣ ਦੀ ਪਾਬੰਦੀ ਹੈ ਜਿਹੜੀ ਲਗਾਈ ਗਈ, ਅਤੇ ਫਿਰ ਬੰਗਲਾਦੇਸ਼ ਜਦੋਂ ਅੱਡ ਹੋਇਆ 1971 ਦੀਆਂ ਗੱਲਾਂ ਨੇ, ਅਤੇ ਫਿਰ ਭਾਰਤੀ ਖੇਤਰ ਉੱਤੇ ਪਾਕਿਸਤਾਨੀ ਜਹਾਜ਼ ਨਹੀਂ ਸੀ ਉੱਡ ਸਕੇ, ਜਿਸ ਦਾ ਭਾਰਤ ਨੂੰ ਵੱਡਾ ਫਾਇਦਾ ਮਿਲਿਆ। ਸੋ ਉਹ ਜਾਕਰ ਵਰਗੇ ਲੋਕ ਅੱਜ ਵੀ ਕਸ਼ਮੀਰ 'ਚ ਰਹਿ ਰਹੇ ਨੇ, ਉੱਥੋਂ ਦੇ ਸਤਿਕਾਰਤ ਲੀਡਰ ਨੇ। ਇਸੇ ਕਰਕੇ ਏਜੰਸੀਆਂ ਨੇ ਜਿਹੜੀਆਂ, ਸਾਰਾ ਏਜੰਸੀਆਂ ਦਾ ਖੇਲ ਹੈ, ਕਿਉਂਕਿ ਦੇਸ਼ ਨੂੰ ਏਜੰਸੀਆਂ ਚਲਾਉਂਦੀਆਂ ਨੇ। ਅਤੇ ਅਜੀਤ ਡੋਵਲ ਜਿਹੜੇ ਇਹਨਾਂ ਏਜੰਸੀਆਂ ਦੇ ਪ੍ਰਮੁੱਖ ਰਹੇ ਨੇ, ਖਾਲਿਸਤਾਨ ਮੂਵਮੈਂਟ ਦੇ ਵਿੱਚ ਵੀ ਉਹਨਾਂ ਦਾ ਕਾਫੀ ਜਿਹੜਾ ਚਰਚਿਤ ਰੋਲ ਰਿਹਾ, ਅਤੇ ਅੱਜ ਕੱਲ੍ਹ ਕਸ਼ਮੀਰ ਦੇ ਵਿੱਚ ਉਹ ਵਿਚਰ ਰਹੇ ਨੇ। ਇਹਨਾਂ ਸਰਕਾਰ ਦੇ ਮੁਤਾਬਕ ਜਿਹੜੇ ਸ਼ੈਤਾਨ ਨੇ ਉਹਨਾਂ ਦੇ ਨਾਲ ਲੜਨ ਵਾਸਤੇ ਤੁਸੀਂ ਆਉਂਦੇ ਰਹੋ ਸਰ। ਹੈਲੋ ਸਾਹਿਬ ਜੀ, ਹੈਲੋ,
ਸਤਿ ਸ੍ਰੀ ਅਕਾਲ, ਮੈਂ ਸਰਜੀਤ ਸਿੰਘ ਬੋਲਦਾ ਸੀ। ਮੈਂ ਜੀ ਸਰਜੀਤ ਸਿੰਘ ਜੀ, ਵੀ ਇਹ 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 ਵੇਖਣ ਦੀ ਗੱਲ ਆ, ਅੱਧਾ ਗਲਾਸ ਪਾਣੀ ਦਾ ਭਰਿਆ ਗਿਣ ਲਓ ਜਾਂ ਅੱਧਾ ਖਾਲੀ ਗਿਣ ਲਓ, ਗੱਲ ਇੱਕੋ ਹੀ ਆ। ਲੇਕਿਨ ਓਵਰਆਲ ਜੇ ਨੇਸ਼ਨ ਦੇ ਇੰਟਰਸਟ 'ਚ ਹੋਣਾ, ਨੇਸ਼ਨ ਇੱਕ ਯੂਨੀਫਾਈਡ ਨੇਸ਼ਨ, ਸਟਰੋਂਗ ਨੇਸ਼ਨ। ਆਮ ਲੋਕਾਂ ਦੀ ਇਹ, ਮੈਂ ਜਦੋਂ 60-65 'ਚ ਹੋਈ ਸੰਭਾਲੀ ਆ, 55-60 ਉਦੋਂ ਤੋਂ ਸੁਣਦਾ ਰਿਹਾ, ਲੋਕ ਕਹਿੰਦੇ ਜਾਂ ਤਾਂ ਕਸ਼ਮੀਰ ਨੂੰ ਛੱਡ ਦੇਣ ਅਤੇ ਜਾਂ ਧਾਰਾ 370 ਤੋੜ ਦੇਣ। ਸਾਡੇ ਪਿੰਡ ਦੇ ਫੌਜੀ ਮੇਰੇ ਨਾਲ ਦੇ ਮੁੰਡੇ ਭਰਤੀ ਹੋਏ 65-66, ਕਈਆਂ 'ਤੇ ਕਾਂਗੜੀਆਂ ਵੱਜੀਆਂ, ਤੰਗ ਕਰਦੇ ਸੀ, ਪਾਕਿਸਤਾਨ ਦਾ ਝੰਡਾ ਡਰਾਉਂਦੇ ਲੋਕ, ਉਹ ਪਰੇਸ਼ਾਨੀ ਨਿਊਸੈਂਸ ਵੈਲਿਊ ਤਾਂ ਉਹਨਾਂ ਦੀ ਹੈਗੀ ਸੀਗੀ। ਮੇਰੇ ਨਾਲ ਇੱਕ ਬੰਦਾ ਸੀ, ਉਹਦਾ ਸ਼੍ਰੀਨਗਰ ਮਕਾਨ ਉਹਨੇ ਸਾਰੀ ਮਿਹਨਤ ਨਾਲ ਬਣਾਇਆ, ਸਾਰਾ ਉਹਨਾਂ ਨੇ ਲੋਕਲ ਰੈਜੀਡੈਂਟਾਂ ਨੇ ਢਾਹ ਕੇ ਬਰਬਾਦ ਕਰਤਾ, ਹੁਣ ਦੌਰ ਚਲੇ ਗਿਆ ਵਿਚਾਰਾ। ਅੱਛਾ, ਤੰਗੀ ਤਾਂ ਹੈਗੀ ਸੀਗੀ, ਉਹ ਤਾਂ ਜਿੱਥੇ ਮਰਜ਼ੀ ਰਹਿਣ, ਲਖਨਊ ਜਾ ਕੇ ਮਕਾਨ ਲੈਣ, ਬੰਬੇ ਲੈਣ, ਕਾਰੋਬਾਰ ਕਰਨ, ਜਿੱਥੇ ਮਰਜ਼ੀ ਧੱਕੇ ਖਾਣ, ਪਰ ਦੂਜੇ ਨੂੰ ਨਹੀਂ ਵੜਨ ਦੇਣਾ। ਉਹ ਇਹ ਡਬਲ ਰੋਲ ਜਿਹੜਾ ਮੋਦੀ ਨੇ ਬੰਦ ਕੀਤਾ, ਇਹਦੇ ਮੋਦੀ ਵਧਾਈ ਦਾ ਪਾਤਰ ਆ। ਬਾਕੀ ਤੁਹਾਨੂੰ ਕੀਤੀ ਧਰਮ ਦੀ ਗੱਲ, ਧਰਮ ਤੇ ਬੇਸਿਕਲੀ ਕਹਿਣਾ ਨਹੀਂ ਚਾਹੀਦਾ, ਕਈ ਲੋਕਾਂ ਨੂੰ ਗੁੱਸਾ ਲੱਗੂ। ਧਰਮ ਦਾ ਸੰਕਲਪ ਹੀ ਇਟਸੈਲਫ ਇੱਕ ਬਹੁਤ ਵੱਡੀ ਇਨਸਾਨ ਨੇ ਠੱਗੀ ਆ, ਉਹਨੂੰ ਸਰਮਾਏਦਾਰ ਇੱਕ ਲੁੱਟਣ ਵਾਸਤੇ ਆਮ ਬੰਦਿਆਂ ਨੂੰ ਧਰਮ ਬਣਾਇਆ ਗਿਆ, ਤੇ ਲੁੱਟਦੇ ਪਏ ਲੋਕ ਸਾਰੇ ਹਿੰਦੂ ਹੋਵੇ, ਸਿੱਖ ਹੋਵੇ, ਕੋਈ ਧਰਮ ਦੁਨੀਆਂ ਦਾ ਹੋਵੇ, ਮੇਰੇ ਹਿਸਾਬ ਨਾਲ ਸਭ ਲੋਕ ਚੜਾਵਾ ਚੜਾਉਂਦੇ ਆ, ਅਮੀਰ ਲੋਕ ਚੁੱਕ ਕੇ ਲੈ ਜਾਂਦੇ। ਸਤਿ ਸ਼੍ਰੀ ਅਕਾਲ ਜੀ। ਮਿਹਰਬਾਨੀ, ਗੱਲ ਤੁਹਾਡੀ ਭਾਜੀ ਬਿਲਕੁਲ ਦਰੁਸਤ ਹੈ ਕਿ ਦੇਖੋ ਉੱਥੇ ਜਾਤੀ ਤਾਂ ਕਿਤੇ ਨਾ ਕਿਤੇ ਹੋ ਰਹੀ ਸੀ, ਪਰ ਜਿਹੜੇ ਉੱਥੇ ਸਥਾਨਕ ਲੋਕਾਂ ਨੂੰ ਵੱਧ ਅਧਿਕਾਰ ਮਿਲੇ ਸੀ, ਉਹਨਾਂ ਅਧਿਕਾਰਾਂ ਦਾ ਵੀ ਜਿਹੜਾ ਘਾਣ ਹੈ, ਮੈਂ ਹਨਨ ਨਹੀਂ ਕਹਾਂਗਾ ਕਿਉਂਕਿ ਅੱਜ ਕੱਲ੍ਹ ਰਿਵਾਜ਼ ਪੈ ਗਿਆ ਹਨਨ ਦਾ, ਉਹ ਘਾਣ ਬਹੁਤ ਵਧੀਆ ਪੰਜਾਬੀ ਦਾ ਲਫਜ਼ ਹੈ, ਹੁਣ ਜਦੋਂ ਚੈਨਲ ਹੀ ਨਹੀਂ ਪੰਜਾਬੀ ਦੇ ਫਿਰ ਉਹ ਹਨਨ ਹੀ ਕਹਿਣਾ ਅਸੀਂ ਉਹਨੂੰ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ, ਇਹਦੇ 'ਚ ਦੇਖੋ ਕੋਈ ਦੋਰਾਵਾਂ ਨਹੀਂ, ਡਿਵੈਲਪਮੈਂਟ ਕਸ਼ਮੀਰ ਦੀ ਹੋਵੇਗੀ, ਅਤੇ ਉੱਧਰੋਂ ਜਿਹੜੇ ਪਾਕਿਸਤਾਨ ਜਾਂ ਹੋਰ ਅੱਤਵਾਦ ਨੂੰ ਪ੍ਰਮੋਟ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਵੀ ਮੌਕਾ ਮਿਲੇਗਾ ਕਿ ਇੱਥੇ ਗੜਬੜ ਫੈਲਾਓ, ਅੱਤਵਾਦੀ ਕਸਾਬ ਪੈਦਾ ਕਰੋ, ਉਹਨਾਂ ਦੀ ਵੀ ਦਾਲ ਫੁਲਕਾ ਚੱਲੇਗਾ। ਪਰ ਸਰਕਾਰ ਨੂੰ ਵੀ ਸਖਤੀ ਕਰਨ ਦਾ ਮੌਕਾ ਮਿਲ ਜਾਣਾ, ਕਿਉਂਕਿ ਕਸ਼ਮੀਰ ਅਸੈਂਬਲੀ ਕੋਲ ਜਿਹੜੀਆਂ ਤਾਕਤਾਂ ਸੀ ਉਹ ਤਾਕਤਾਂ ਨੇ ਜਿਹੜੀਆਂ ਘਟਾ ਦਿੱਤੀਆਂ ਗਈਆਂ ਨੇ ਕਸ਼ਮੀਰ ਦੀ ਬਿਨਾਹ 'ਤੇ। ਜਿਸ ਤਰ੍ਹਾਂ ਪਹਿਲਾਂ ਕਾਂਗਰਸ ਨੇ ਰਾਜ ਕੀਤਾ ਪੰਜਾਬ ਦੇ ਖਾਲਿਸਤਾਨ ਮੁੱਦੇ ਜਾਂ ਕਸ਼ਮੀਰ ਦਾ ਹਊਆ ਖੜ੍ਹਾ ਕਰਕੇ ਕਾਂਗਰਸ ਰਾਜ ਕਰਦੀ ਰਹੀ ਹੈ, ਇਹਨਾਂ ਦੋਨਾਂ ਸੂਬਿਆਂ ਦਾ ਹਊਆ ਖੜ੍ਹਾ ਕਰਕੇ ਹੁਣ ਭਾਜਪਾ ਰਾਜ ਕਰੇਗੀ, ਉਹ ਪੈਟਰਨ ਗਲਤ ਹੈ। ਨੇਸ਼ਨ ਦਾ ਮੁੱਦਾ ਹੋਣਾ ਚਾਹੀਦਾ, ਪਰ ਨੇਸ਼ਨ ਦੀ ਬਿਨਾਹ 'ਤੇ ਅਗਲੇ ਅਗਰ ਤੁਸੀਂ ਆਪਣੇ ਹਿੱਤ ਪਾਲਦੇ ਹੋ ਉਹ ਗਲਤ ਹੈ, ਗੁਸਤਾਖ ਹੈ। ਤੁਸੀਂ ਆਉਂਦੇ ਰਹੋ ਸਰ। ਸਤਿ ਸ਼੍ਰੀ ਅਕਾਲ ਭੋਲਾ ਸਿੰਘ ਜੀ। ਹੋਰ ਜੀ ਠੀਕ ਹੋ? ਬਸ ਵਧੀਆ। ਤੁਹਾਡੇ ਬਠਿੰਡੇ ਛਾਉਣੀ ਤੋਂ ਵੀ ਉੱਡ ਰਿਹਾ ਜਹਾਜ਼ ਕਸ਼ਮੀਰ ਨੂੰ ਰਾਤ ਨੂੰ? ਉੱਡੀ ਤਾਂ ਜਾਂਦੇ ਜੀ, ਹੁਣ ਕੀ ਦੱਸੋ ਵੀ 300-300 ਸਾਲ ਖਤਮ ਕਰਕੇ ਇਹਦੇ ਨਾਲ ਸ਼ਾਂਤੀ ਬਹਾਲ ਹੋ ਜੂਗੀ ਉੱਥੇ ਜੀ? ਮੁਸ਼ਕਿਲ ਹੈ, ਸਰਕਾਰ ਦੀ ਕੋਸ਼ਿਸ਼ ਹੈ, ਇਹਦੇ 'ਚ ਵੋਟ ਬੈਂਕ ਵੀ ਉਹਨਾਂ ਨਾਲ ਦੇਖੋ ਵੱਡੇ ਪੱਧਰ 'ਤੇ ਸਪੋਰਟ ਮੋਦੀ ਸਾਹਿਬ ਨੂੰ ਭਾਰਤ 'ਚੋਂ ਤਾਂ ਜ਼ਿਆਦਾ ਮਿਲ ਰਹੀ ਹੈ, ਵਿਦੇਸ਼ਾਂ 'ਚੋਂ ਵੀ ਉਹਨੂੰ ਸਪੋਰਟ ਮਿਲ ਰਹੀ ਹੈ। ਤੁਸੀਂ ਨਿਊਯਾਰਕ ਟਾਈਮ ਦੀ ਰਿਪੋਰਟ ਪੜ੍ਹੋ, ਵਾਸ਼ਿੰਗਟਨ ਪੋਸਟ ਦੀ ਪੜ੍ਹੋ, ਉਹ ਵੀ ਕਹਿੰਦੇ ਨੇ ਕਿ ਚੋਣ ਮੈਨੀਫੈਸਟੋ ਲਾਗੂ ਕਰ ਰਹੇ ਨੇ, ਸ਼ਾਇਦ ਅੱਛਾ ਸਟੈਪ ਹੈ ਜੀ। ਵੋਟਾਂ ਵਾਲਾ ਸਿਸਟਮ ਲੋਕਤੰਤਰ ਦਾ ਘਾਣ ਜ਼ਰੂਰ ਹੋਇਆ, ਪਰ ਇਹਨਾਂ ਲੋਕਤੰਤਰ ਦਾ ਲਾਹਾ ਵੀ ਭੋਲਾ ਸਿੰਘ ਜੀ ਜ਼ਿਆਦਾ ਉੱਥੋਂ ਦੇ ਕਰਪਟ ਲੀਡਰ ਹੀ ਲੈਂਦੇ ਸੀ, ਜਸ਼ੀਨ ਵਰਗੇ ਜਿਹੜੇ ਕਰੋੜਾਂਪਤੀ ਅਰਬਾਂਪਤੀ ਹੋ ਗਿਆ, ਇਹ ਵੀ ਪੱਖ ਉਹਦਾ ਹੈਗਾ। ਥੈਂਕ ਯੂ। ਦੇਖੋ ਡਿਵੈਲਪਮੈਂਟ ਹੋਏਗੀ, ਰਿਲਾਇੰਸ ਵਰਗੇ ਵੱਡੇ ਕਾਰੋਬਾਰੀ, ਵੱਡੇ ਜਿਹੜੇ ਇੰਟਰਨੈਸ਼ਨਲ ਪੱਧਰ ਦੇ ਬਿਜ਼ਨਸ ਨੇ ਉੱਥੇ ਇਸਟੈਬਲਿਸ਼ ਹੋਣਗੇ, ਟੂਰਿਜ਼ਮ ਪ੍ਰਮੋਟ ਹੋਏਗਾ, ਟੈਰੋਰਿਜ਼ਮ ਵੀ ਪ੍ਰਮੋਟ ਹੋਏਗਾ, ਉੱਥੋਂ ਦੀ ਜਿਹੜੀ ਐਗਰੀਕਲਚਰ ਲੈਂਡ ਹੈ ਉਹਦਾ ਵੀ ਸਦ ਉਪਯੋਗ ਜ਼ਿਆਦਾ ਹੋਏਗਾ, ਕਿਉਂਕਿ ਸਾਧਨ ਨਹੀਂ ਸੀ, ਸਾਧਨ ਤੋਂ ਬਿਨਾਂ ਕੁਛ ਹੁੰਦਾ ਨਹੀਂ। ਸੋ ਉੱਥੇ ਜਿਹੜਾ ਹੈਗਾ ਲੌਂਗ ਟਾਈਮ ਇਨਵੈਸਟਮੈਂਟ ਹੋਣਾ, ਇਹ ਰੀਅਲ ਸਟੇਟ ਕਰ ਸਕੇਗਾ, ਸਸਤੇ ਭਾਅ, ਮੁਫਤ ਦੇ ਭਾਅ, ਅਰਬਾਂ ਖਰਬਾਂ ਦੀਆਂ ਜਾਇਦਾਦਾਂ ਖਰੀਦੀਆਂ ਜਾਣਗੀਆਂ।
ਜਿੱਥੇ ਲੌਂਗ ਟਾਈਮ ਇਨਵੈਸਟਮੈਂਟ ਹੋਏਗੀ, ਕੰਟਰੈਕਟ ਫਾਰਮਿੰਗ ਹੋਏਗੀ, ਅਤੇ ਫਿਰ ਉੱਥੋਂ ਜਿਸ ਤਰ੍ਹਾਂ ਹੁਣ ਡੋਮੈਸਟਿਕ ਏਅਰਲਾਈਨ ਦਾ ਕੰਮ ਬਹੁਤ ਵੱਧ ਰਿਹਾ, ਕਸ਼ਮੀਰ ਦੀ ਸਥਿਤੀ ਬਦਲੇਗੀ ਆਉਣ ਵਾਲੇ ਸਮੇਂ 'ਚ, ਇਹ ਜ਼ਰੂਰ ਹੈ। ਪਰ ਇਸ ਦਾ ਲਾਹਾ, ਕਿਉਂਕਿ ਹਰ ਸੱਤਾਧਾਰੀ ਪਾਰਟੀ ਲੈਂਦੀ ਹੈ ਲਾਹਾ, ਬੀਜੇਪੀ RSS ਪੂਰਾ ਲਵੇਗੀ ਇਸ ਦਾ। ਤੁਸੀਂ ਆਉਣਾ ਰਹੋ ਸਰ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਭਾਈ ਜੀ। ਜੀ ਸ਼ੇਰਗਰ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ ਭਾਈ ਜੀ, ਮੈਂ ਤਾਂ ਇਹ ਕਹੂੰਗਾ ਚਲੋ ਰਾਸ਼ਟਰਵਾਦ ਦਾ ਜਿਹੜਾ ਏਕਤਾ ਵਿੱਚ ਹੋਣੀ ਜ਼ਰੂਰੀ ਹੈ, ਅਤੇ ਆਪਣਾ ਅੱਤਵਾਦ ਦਾ ਵੀ ਖਾਤਮਾ ਹੋਣਾ ਜ਼ਰੂਰੀ ਹੈ, ਕਿਉਂਕਿ ਕਸ਼ਮੀਰ ਨੇ ਬਹੁਤ ਘਾਟਾ ਝੱਲਿਆ। ਬੜੀ ਬੜੀ ਵਧੀਆ ਟੂਰਿਸਟ ਜਗ੍ਹਾ ਸੀ, ਰੈਵਨਿਊ ਦਾ ਮੇਰੇ ਖਿਆਲ ਆਮਦਨ ਦਾ ਸਾਧਨ ਵੀ ਬਹੁਤ ਤਕੜਾ ਸੀ ਜੀ, ਕਿਉਂਕਿ ਟੂਰਿਸਟ ਜਾਂਦੇ ਸੀ, ਹੁਣ ਇਹ ਬੰਦ ਹੋਇਆ। ਪਰ ਮੈਂ ਇਹ ਗੱਲ ਕਹੂੰਗਾ ਵੀ ਭਾਜਪਾ ਜਿਹੜੀ ਹੈ ਕਾਲੀ ਨਾ ਕਦਮ ਚੁੱਕ ਰਹੀ ਹੈ, ਆਪਦੀ ਬਹੁਮਤ ਦਾ ਨਜਾਇਜ਼ ਫਾਇਦਾ ਮੈਨੂੰ ਲੱਗਦਾ ਉਠਾ ਰਹੀ ਹੈ ਇਸ ਦੇ ਥੱਲੇ। ਜੰਮੂ ਕਸ਼ਮੀਰ ਦੇ ਦੋ ਟੋਟੇ ਕਰਨ ਦੀ ਮੇਰਾ ਖਿਆਲ ਲੋੜ ਨਹੀਂ, ਇਹ ਧਾਰਾ ਜੰਮੂ ਕਸ਼ਮੀਰ ਦੇ ਲੋਕਾਂ ਦਾ ਦਿਲ ਜਿੱਤਣਾ ਚਾਹੀਦਾ ਮੇਰੇ ਹਿਸਾਬ ਨਾਲ। ਥੈਂਕ ਯੂ। ਉਹਨਾਂ ਨੂੰ ਬਿਲਕੁਲ ਤਸੱਲੀ ਦੇ ਵਿੱਚ ਲਿਆਉਣਾ ਚਾਹੀਦਾ। ਹਾਂਜੀ, ਮਿਹਰਬਾਨੀ ਸ਼੍ਰੀਗਲ ਸਾਹਿਬ, ਗੱਲ ਤੁਹਾਡੀ ਦੋਸਤ ਹੈ। ਵਿਲੀਅਮਜੀਤ ਸਿੰਘ ਖਰੋੜਬਾਈ ਜੀ ਜੁੜੇ ਨੇ, ਅਤੇ ਮਨਪ੍ਰੀਤ ਗਰੇਵਾਲ ਆਸਟ੍ਰੇਲੀਆ ਤੋਂ, ਇੰਦਰਜੀਤ ਸਿੰਘ ਉਮਰਪ੍ਰੀ ਕਹਿੰਦੇ ਭਾਰਤ ਦੀ ਤਰੱਕੀ ਲਈ ਸਹੀ ਫੈਡਰਲ ਢਾਂਚੇ ਦੀ ਲੋੜ ਹੈ, ਨਾ ਕਿ ਕੇਂਦਰੀਕਰਨ ਦੀ। ਸੰਵਿਧਾਨ ਦੀ ਵੀ ਉਲੰਘਣਾ ਹੈ, ਅਸ਼ਾਂਤੀ ਫੈਲੇਗੀ ਇਸ ਨਾਲ ਦੇਸ਼ ਦੇ ਵਿੱਚ। ਮਨਪ੍ਰੀਤ ਗਰੇਵਾਲ ਜੁੜੇ ਨੇ ਢਿੱਲੋਂ ਘੁੰਮਣ ਸਾਹਿਬ, ਧੰਨਵਾਦ। ਇੰਜੀਨੀਅਰ ਕੁਲਵੀਰ ਸਿੰਘ ਵੜੈਚ ਲਿਖਦੇ ਨੇ, ਕਹਿੰਦੇ ਜੀ ਤੁਸੀਂ ਠੀਕ ਆਖਿਆ, ਜੰਮੂ ਕਸ਼ਮੀਰ ਖਿੱਤੇ ਵਿੱਚ ਸ਼ਾਂਤੀ ਤਾਂ ਹੋਵੇ ਜਾਂ ਨਾ ਹੋਵੇ, ਪਰ ਬੀਜੇਪੀ ਨੇ ਕਾਰਪੇਟ ਲਾਉਣੇ ਦੇ ਵਾਸਤੇ ਇਸ ਨੂੰ ਪਰੋਸ ਕੇ ਰੱਖ ਦਿੱਤਾ। ਭਾਰਤ ਦਾ ਇੱਕੋ ਖਿੱਤਾ ਕਾਰਪੇਟ ਤੋਂ ਬਚਿਆ ਸੀ, ਜੋ ਹੌਲੀ ਹੌਲੀ ਕਾਬੂ ਕਰ ਲਿਆ ਗਿਆ, ਅੱਗੇ ਦੇਖੋ ਹੁੰਦਾ ਕੀ ਹੈ, ਇਹ ਸਮਾਂ ਦੱਸੇਗਾ। ਬਿਲਕੁਲ, ਕਾਰਪੋਰੇਟ ਦੀਆਂ ਤਾਂ ਮੌਜਾਂ ਹੀ ਮੌਜਾਂ ਨੇ ਜੀ, ਖਾਸ ਕਰਕੇ ਮੀਡੀਆ ਨੇ ਇਹ ਐਂਗਲ ਨਹੀਂ ਚੱਕਿਆ ਕਿ ਇਹ ਕਾਰਪੋਰੇਟ ਨੂੰ ਰਿਲਾਇੰਸ ਜਾਂ ਵੱਡੇ ਕਾਰੋਬਾਰੀਆਂ ਨੂੰ ਫਾਇਦਾ ਪਹੁੰਚਾਉਣ ਦੀ, ਕਿਉਂਕਿ ਸੇਬ ਦੀ ਕਈ ਸਾਲਾਂ ਤੋਂ, ਤਕਰੀਬਨ 5-6 ਸਾਲਾਂ ਤੋਂ, ਸੇਬ ਦਾ ਟੋਟਲ ਪ੍ਰੋਡਕਸ਼ਨ 'ਤੇ ਕਬਜ਼ਾ ਰਿਲਾਇੰਸ ਗਰੁੱਪ ਦਾ ਹੈ। ਉਹ ਕੱਚਾ ਮਾਲ ਚੱਕਦੇ ਨੇ ਅਤੇ ਅੱਗੇ ਮਨ ਚਾਹੇ ਰੇਟਾਂ 'ਤੇ ਸਪਲਾਈ ਕਰਦੇ ਨੇ, ਉਦੋਂ ਤੋਂ ਸੇਬ ਹੈ ਜਿਹੜਾ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਜਾਂਦਾ ਰਿਹਾ। ਤੁਸੀਂ ਆਉਂਦੇ ਰਹੋ ਸਰ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਬਾਈ ਜੀ? ਠੀਕ ਹੈ ਬਾਈ। ਨਵਾਜ਼ ਸਾਹਿਬ, ਬੇਨਤੀ ਹੈ ਵੀ ਆਪਾਂ ਦੇਖੋ, 2.5 ਸਾਲ ਦੀ ਸਰਕਾਰ ਬਣੀ ਹੈ ਪੰਜਾਬ ਦੀ, ਬਹੁਤ ਖੇਡ ਆਏ, ਮੁੱਖ ਮੰਤਰੀ ਸਾਰਿਆਂ ਨੇ ਦਿੱਲੀ ਨੂੰ ਬਹੁਤ ਕੁਛ ਪੁੱਛਦੇ ਮੰਗਦੇ ਰਹੇ ਹੈ, ਤੇ ਪੰਜਾਬ ਕਿਸਾਨਾਂ ਬਾਰੇ, ਹੜ੍ਹਾਂ ਬਾਰੇ ਬਹੁਤ ਵਾਰ ਡਿਮਾਂਡ ਕੀਤੀ ਹੈ, ਇੱਕ ਪੈਸਾ ਨੀ ਪੰਜਾਬ ਵਾਸਤੇ ਦਿੱਤਾ। ਉਹਨਾਂ ਨੇ ਦੱਸਿਆ ਵੀ ਜੰਮੂ ਕਸ਼ਮੀਰ ਤੇ ਲਦਾਖ ਦੇ ਵਿੱਚ ਕਿਸੇ ਦੀ ਡਿਮਾਂਡ ਸੀਗੀ ਵੀ ਸਾਨੂੰ, ਤੇ ਉਹ ਮੰਗ ਰਿਹਾ ਸੀ ਕੋਈ ਇਹ। ਬਿਲਕੁਲ, ਲੱਦਾਖ ਦੀ ਤਾਂ ਬਿਲ ਮਾੜੀ ਮੋਟੀ ਸੀ, ਕੋਈ ਇਸ ਤਰ੍ਹਾਂ ਦੀ ਡਿਮਾਂਡ ਨਹੀਂ ਸੀ। ਤੁਸੀਂ ਦੇਖੋ ਪੰਜਾਬੀ ਸੂਬੇ ਵਾਸਤੇ ਕਿੰਨਾ ਬਲਦੇਵ ਸਿੰਘ ਜੀ ਲਹੂ ਬਹਾਇਆ, ਇੰਦਰਜੀਤ ਸਿੰਘ ਨਾਂ ਦੇ ਇੱਕ ਬੱਚੇ ਨੂੰ ਹਰਿਆਣੇ 'ਚ ਚੱਕ ਕੇ ਖੂਹ 'ਚ ਸੁੱਟਤਾ ਸੀ, ਉਹ ਪੰਜਾਬੀ ਸੂਬੇ ਦਾ ਨਾਰਾ ਲਾਉਂਦਾ ਸੀਗਾ। ਹੋਰ ਜਿੰਨੇ ਸੂਬੇ ਵੱਧ ਅਧਿਕਾਰ ਮੰਗਦੇ ਨੇ ਕਿ ਸਾਡਾ ਸੂਬਾ ਬਣਾਓ, ਤੇਲੰਗਾਨਾ ਦੇ ਵਿੱਚ ਕੀ ਕੁਛ ਹੋਇਆ, ਪਰ ਹੁਣ ਬਿਨਾਂ ਵਜ੍ਹਾ ਸੂਬੇ ਨੂੰ ਤੋੜ ਕੇ ਕੇਂਦਰ ਸ਼ਾਸਿਤ ਬਣਾ ਦਿੱਤਾ ਉਹਨਾਂ ਦੀ ਮੰਗ ਦੇ ਖਿਲਾਫ਼, ਇਹ ਧੱਕਾ ਨਹੀਂ ਤਾਂ ਹੋਰ ਕੀ ਹੈ? ਇੱਥੇ ਤਾਂ ਲੋਕਤੰਤਰ ਦਾ ਧੱਕਾ, ਡਿਕਟੇਟਰਸ਼ਿਪ ਹੈ। ਥੈਂਕ ਯੂ ਬਲਦੇਵ ਸਿੰਘ ਜੀ, ਟੋਰਾਂਟੋ ਤੋਂ ਜੁੜੇ ਹੋ। ਰੈਬਲ ਸਿੰਘ ਬਾਈ ਜੀ ਜੁੜੇ ਨੇ, ਧੰਨਵਾਦ। ਵੀਕਐਂਡ 'ਤੇ ਮਾੜਾ ਹੀ ਗਿਆ ਰੈਬਲ ਸਿੰਘ ਜੀ ਇਸ ਵਾਰੀ, ਖੈਰ। ਪੌਲ ਬੈਂਸ ਜੁੜੇ ਨੇ ਜੀ, ਕਹਿੰਦੇ ਸਹੀ ਗੱਲ ਹੈ ਵੀਰ ਜੀ, ਬਾਰੀ ਪੰਜਾਬ ਦੀ ਵੀ ਆਉਣੀ ਹੈ। ਪੰਜਾਬ ਦਾ ਵੈਸੇ ਹੀ ਆਰਥਿਕ ਤੌਰ 'ਤੇ ਲੱਕ ਤੋੜ ਦਿੱਤਾ ਗਿਆ ਸਰਕਾਰਾਂ ਵੱਲੋਂ, ਇਹਦੇ 'ਚ ਕੋਈ ਦੁਰਾਵਾ ਨਹੀਂ। ਤੁਸੀਂ ਆਉਂਦੇ ਰਹੋ ਜੀ। ਰਤਨ ਜੀ ਜੁੜੇ ਨੇ, ਦਵਿੰਦਰ ਸਿੰਘ ਕਹਿੰਦੇ ਹੁਣ ਸਰਕਾਰੀ ਟੈਰੋਰਿਜ਼ਮ ਆਵੇਗਾ। ਇਕਬਾਲ ਸਿੰਘ ਔਜਲਾ ਬਾਈ ਜੀ ਜੁੜੇ ਨੇ, ਔਲਖ ਹਰਪ੍ਰੀਤ ਕਹਿੰਦੇ ਜੀ ਚੁੱਪ ਹੀ ਭਲੀ ਹੈ ਪਰ ਚੁੱਪ ਵੀ ਰਿਹਾ ਨਹੀਂ ਜਾਂਦਾ। ਮਨਜੀਤ ਸਿੰਘ ਜੁੜੇ ਨੇ, ਜਗਦੀਪ ਕੌਰ ਭੈਣ ਰਾਣੀ ਨਿਊਜ਼ੀਲੈਂਡ ਤੋਂ, ਅਮਰਿੰਦਰਪਾਲ ਸਿੰਘ ਅਤੇ ਜੱਸੀ ਤੁਗਲਵਾਲਾ ਹਾਂਗਕਾਂਗ ਤੋਂ ਕਹਿੰਦੇ ਘੱਟ ਗਿਣਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਹੈ।
ਅਤੇ ਕਹਿੰਦੇ ਜੀ ਬੜੀ ਘਟੀਆ ਗੱਲ ਕੀਤੀ ਹੈ ਸਰਕਾਰ ਨੇ ਇਹ 370 ਦੇ ਮੁਤਲਕ। ਅਮਰਜੀਤ ਸਿੰਘ ਦਾ ਮੰਨਣਾ ਅੱਤਵਾਦ ਖਤਮ ਕਰਨਾ ਇਹਨਾਂ ਦਾ ਮਕਸਦ ਨਹੀਂ, ਭਗਵਾਂ ਕਰਨਾ ਇਹਨਾਂ ਦਾ ਮਕਸਦ ਹੈ। ਹਰਪਾਲ ਸਿੰਘ ਨੇ ਗੱਲ ਆਖੀ ਬਿਲਕੁਲ, ਕੱਲ੍ਹ ਵੇਖੋ ਕਿਵੇਂ ਭਗਵੇਂ ਝੰਡੇ ਲਹਿਰਾਏ ਗਏ, ਭੰਗੜੇ ਪਾਏ ਗਏ, ਭਗਵੇਂ ਰੰਗ ਸੁੱਟੇ ਗਏ। ਸ਼ਾਇਦ ਦੇਸ਼ ਨੂੰ ਭਗਵੇਂ ਕਰਨ ਵੱਲ ਲਿਜਾਣ ਦਾ ਇੱਕ ਨਵਾਂ ਜੁਗਾੜ ਹੈ, ਜੁਗਤ ਹੈ। ਚਰਨਦੀਪ ਸਿੰਘ ਚੱਠਾ ਕਹਿੰਦੇ ਕੱਟੜਤਾ ਵੀ ਜ਼ਰੂਰੀ ਬਣ ਜਾਂਦੀ ਹੈ ਜਦੋਂ ਆਪਦਿਆਂ ਨਾਲ ਜਾਤੀ ਹੁੰਦੀ ਹੋਵੇ, ਪਰ ਕੱਟੜਤਾ ਰਾਜ ਦਾ ਧਰਮ ਨਹੀਂ ਹੈ ਕੱਟੜਤਾ ਨਿਭਾਉਣਾ। ਜੇ ਕੋਈ ਰਾਜਾ ਆਪਣੇ ਧਰਮ ਦੀ ਕੱਟੜਤਾ ਨਿਭਾਉਂਦਾ ਤਾਂ ਉਹ ਰਾਜਾ ਨਹੀਂ ਹੋ ਸਕਦਾ ਭਾਈਜਾਨ, ਨਾ ਉਹ ਪੱਤਰਕਾਰ ਪੱਤਰ ਹੋ ਸਕਦਾ। ਜਿਹੜਾ ਸਿਰਫ ਆਪਣੇ ਪੱਖ ਦੀ ਆਪਣੇ ਧਰਮ ਦੀ ਗੱਲ ਕਰੇ ਉਹ ਪੱਤਰਕਾਰ ਜਾਂ ਜਰਨਲਿਸਟ ਵੀ ਜਰਨਲਿਸਟ ਨਹੀਂ ਹੁੰਦਾ। ਸੋ ਜਰਨਲਿਜ਼ਮ, ਜੁਡੀਸ਼ਰੀ, ਪੁਲਿਸ ਤੰਤਰ ਅਤੇ ਰਾਜਤੰਤਰ ਨੂੰ ਧਰਮਾਂ ਤੋਂ ਉੱਪਰ ਹੋਣਾ ਚਾਹੀਦਾ, ਨਿਰਪੱਖ ਹੋਣਾ ਚਾਹੀਦਾ। ਤੁਸੀਂ ਆਉਂਦੇ ਰਹੋ ਸਰ। ਉਮੀਦ ਸੀਗੀ ਕਿ ਇਹ ਖੁਸ਼ੀ ਕਰਨਗੇ। ਤੁਸੀਂ ਇਹ ਦੇਖੋ ਕਿ ਮੈਂ ਜੰਮੂ ਕਸ਼ਮੀਰ ਛੰਭ ਸੈਕਟਰ ਨੂੰ, ਰਜੌਰੀ ਸੈਕਟਰ ਨੂੰ, ਸੁੰਦਰਬਣੀ ਸੈਕਟਰ ਨੂੰ 3 ਸਾਲਾਂ ਵਾਸਤੇ ਇੱਥੇ ਆਉਣ ਤੋਂ ਪਹਿਲਾਂ ਬਹੁਤ ਨੇੜਿਓਂ ਦੇਖਿਆ ਔਰ ਉੱਥੋਂ ਦੀ ਸਿਚੁਏਸ਼ਨ ਦਾ ਮੈਨੂੰ ਪਤਾ, ਮੈਂ ਆਪਦੇ ਅੱਖੀਂ ਦੇਖੀ ਆ। ਤੁਸੀਂ ਦੇਖੋ ਕਿ ਜਿਹੜੇ ਉੱਥੋਂ ਦਾ ਮੁਸਲਮਾਨ ਤਬਕਾ ਲੋਕ ਆ ਨਾ, ਉਹ ਹਿੰਦੁਸਤਾਨੀ ਨਹੀਂ ਬਣ ਸਕਿਆ, ਹਾਲਾਂਕਿ ਉੱਥੇ ਹਰ ਇੱਕ ਜਿਹੜੀ ਚੀਜ਼ ਆ, ਖਣਿਜ ਪਦਾਰਥ ਆ, ਹਰ ਇੱਕ ਚੀਜ਼ ਆ ਜਿਹੜੀ ਉਹ ਮਿੱਟੀ ਦੇ ਭਾਅ ਜਿਹੜੀ ਹੈਗੀ ਉੱਥੇ ਪੋਰ ਕੀਤੀ ਜਾ ਰਹੀ ਹੈ, ਜੋ ਖੰਡ ਚਾਹ ਗੁੜ ਕੁਛ ਵੀ ਲੈ ਲਓ। ਔਰ ਤੁਸੀਂ ਇਹ ਦੇਖ ਲਓ ਕਿ ਉਹਨਾਂ ਲੋਕਾਂ ਕੋਲ ਜਦੋਂ ਇਹ ਕਹਿੰਦੇ ਨਾ, ਹੁਣ ਇੱਥੋਂ ਤੋਂ ਲੈ ਕੇ ਤੁਸੀਂ ਜਾ ਕੇ ਉੱਥੇ ਤੁਹਾਨੂੰ ਮੈਨੂੰ ਕਿੰਨੇ ਰੇਹੜੀ ਲਾਉਣ ਦੇਣੀ ਹੈ, ਤੁਸੀਂ ਦੇਖੋ ਕਿ ਉੱਥੇ ਜਾ ਕੇ ਲੋਕ ਬਿਜ਼ਨਸ ਕਰਨਗੇ, ਕੀ ਕਰਨਗੇ। ਉਹ ਲੋਕ ਆ ਜੀ ਜਿਹੜੇ ਤੁਸੀਂ ਬਾਰਡਰ ਦਾ ਪਾਪਾ ਮਾਧੋਪੁਰ ਦਾ ਬਾਰਡਰ ਲੰਘ ਜਾਓ, ਉਦੋਂ ਪਿੱਛੋਂ ਜਿਹੜੀ ਤੁਹਾਡੀ ਇੱਕ ਚੋਰ ਵਾਂਗੂ ਤਲਾਸ਼ੀ ਹੋ ਰਹੀ ਹੈ, ਤੁਹਾਡੀ ਜੇਬ ਦੇ ਵਿੱਚ ਇੱਕ ਆਈ ਡੀ ਦੀ ਜਿਹੜਾ ਕਿ ਸੋਸ਼ਨ ਨੰਬਰ ਵਰਗਾ ਉਹਦੀ ਉਹ ਡਿਮਾਂਡ ਕਰਦੇ ਆ। ਔਰ ਉੱਥੋਂ ਦੇ ਜਿਹੜੇ ਲੋਕ ਆ ਉਹਨਾਂ ਕੋਲ ਦੋ ਦੋ ਦੀ ਬਜਾਏ 3-3 ਆਈ ਡੀ ਆ, ਜਦੋਂ ਉਹਨਾਂ ਨੇ ਪਾਕਿਸਤਾਨ ਪਾਰ ਕਰਨਾ ਹੁੰਦਾ ਉਹ ਹਿੰਦੁਸਤਾਨ ਵਾਲਾ ਇੱਧਰ ਰੱਖ ਜਾਂਦੇ ਆ, ਜਦੋਂ ਉਹਨਾਂ ਨੇ ਉੱਧਰੋਂ ਇੱਧਰ ਆਉਣਾ ਹੁੰਦਾ ਉਦੋਂ ਆ ਕੇ ਇੱਧਰਲਾ ਚੱਕ ਲੈਂਦੇ ਆ। ਕਹਿਣ ਦਾ ਮਤਲਬ ਹੈ ਕਿ ਇਹ ਕਾਂਗਰਸ ਪਟੇਲ ਤੇ ਨਹਿਰੂ ਦਾ ਜੇ ਕੋਈ ਕਿਤੇ ਉਦੋਂ ਆਪਸ ਦੀ ਸੁਰ ਬੈਠ ਜਾਂਦਾ ਨਾ ਤੇ ਇਹਨੂੰ ਇੱਕ ਪਾਸੇ ਲਾਇਆ ਜਾਂਦਾ ਤੇ ਠੀਕ ਸੀਗਾ। ਹੁਣ ਇਹ ਇਸ ਟਾਈਮ ਭਾਜਪਾ ਨੇ ਆਪਦੇ ਗੱਲ ਦੀ ਹੱਡੀ ਬਣਾ ਲਿਆ। ਔਰ ਜਿਹੜੀਆਂ ਉੱਥੋਂ ਦੀਆਂ ਮੁਸਲਮਾਨੀ ਤਾਕਤਾਂ ਹੈਗੀਆਂ, ਕੀ ਤੁਹਾਡਾ ਹੀ ਇਹ ਖਿਆਲ ਹੈਗੇ ਕਿ ਉਹ ਹਿੰਦੂ ਲੋਕਾਂ ਦੇ ਨਾ ਬੀਜੇਪੀ ਦੇ ਅੰਡਰ ਲਾ ਕੇ ਇਹਨਾਂ ਦੇ ਅੰਦਰ ਗੋਡੇ ਟੇਕ ਕੇ ਉਹ ਜੰਮੂ ਕਸ਼ਮੀਰ 'ਚ ਰਹਿਣਗੇ? ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਕੀ ਰੰਗ ਆਉਂਦਾ, ਕੀ ਉੱਥੇ ਕਿਸ ਤਰ੍ਹਾਂ ਦੀ ਖੇਡ ਖੇਡੀ ਜਾਂਦੀ ਹੈ ਉਹ ਸਾਰਾ ਹਿੰਦੁਸਤਾਨ ਦੇਖੂਗਾ। ਥੈਂਕ ਯੂ, ਮਿਹਰਬਾਨੀ। ਬੜੀ ਟੇਢੀ ਖੇਡ ਹੈ ਜੀ, ਜਾਂ ਤਾਂ ਬੀਜੇਪੀ ਨਾਲ ਅਲਾਇੰਸ ਇਹਨਾਂ 'ਚੋਂ ਇੱਕ ਪਾਰਟੀ ਕਰੇਗੀ, ਭਾਵੇਂ ਅਬਦੁੱਲਾ ਕਰ ਲਏ ਅਤੇ ਭਾਵੇਂ PDP ਕਰ ਲਏ, ਹੌਲੀ ਹੌਲੀ ਜਿਹੜੀ ਸਪੋਰਟ ਹੈ, ਕਿਉਂਕਿ ਰਾਜ ਸੱਤਾ ਕਿਹਨੂੰ ਮਾੜੀ ਹੈ, ਇਹ ਦੋਨੇ ਕਰਦੇ ਵੀ ਰਹੇ ਨੇ, PDP ਵੀ ਕਰਦੀ ਰਹੀ, ਫਾਰੂਖ ਵੀ ਕਰਦਾ ਰਿਹਾ, ਕਾਂਗਰਸ ਨਾਲ ਵੀ ਕਰਦਾ। ਫਾਰੂਖ ਤਾਂ ਹੁਣ ਆਪਣੇ ਕੇਸ ਨੇ, ਜਿੱਦਾਂ ਊਧਮ ਸਿੰਘ ਹੋਰਾਂ ਦਾ ਸ਼ਹੀਦੀ ਦਿਨ ਸੀ, ਫਾਰੂਖ ਅਬਦੁੱਲਾ ਪਟਿਆਲਾ ਚੰਡੀਗੜ੍ਹ ਆਇਆ, ਉੱਥੇ ਕੈਪਟਨ ਸਾਹਿਬ ਨਾਲ ਮੁਲਾਕਾਤ ਕੀਤੀ, ਆਪਣੇ ਉੱਤੇ ਕਈ ਕੇਸ ਸੀ ਉਹਦੇ 'ਤੇ 35-40 ਕਰੋੜ ਘੁਟਾਲੇ ਦੇ, ਉਹਨਾਂ ਦੇ ਸੰਬੰਧੀ ED 'ਚ ਪੇਸ਼ੀ ਸੀ। ਫਾਰੂਖ ਦੇ ਨਾਲ ਕੈਪਟਨ ਨੇ ਮੁਲਾਕਾਤ ਕੀਤੀ ਅਤੇ ਕੈਪਟਨ ਨੇ ਵੀ ਵਿਰੋਧ ਕੀਤਾ ਕਸ਼ਮੀਰ 'ਚ ਜੋ ਕੁਛ ਹੋਣ ਹੋਇਆ। 8,000 ਕਸ਼ਮੀਰੀ ਯੁਵਕ ਪੰਜਾਬ ਦੇ ਵਿੱਚ ਪੜ੍ਹ ਰਿਹਾ, ਜਿਨ੍ਹਾਂ ਦੀ ਸੁਰੱਖਿਆ ਦੇ ਵਾਸਤੇ ਪੁਖਤਾ ਇੰਤਜ਼ਾਮ ਨੇ। ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਵੀ ਜਸ਼ਨ ਮਨਾਉਣ ਦੇ, ਪ੍ਰਦਰਸ਼ਨ ਕਰਨ 'ਤੇ ਪਾਬੰਦੀ ਹੈ ਜਿਹੜੀ ਲਗਾ ਦਿੱਤੀ। ਅਜੀਤ ਡੋਵਾਲ ਜਿਹੜੇ ਸ਼ਾਇਦ ਹੁਣ ਇਹਨਾਂ ਡੈਵਲ ਨੂੰ ਦਬਾਉਣ ਦੇ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ, ਉਹ ਬਹੁਤ ਘਾਗ ਅਫਸਰ ਨੇ, ਉਹ ਸਾਰੇ ਇਸ
ਗੇਮ ਦਾ ਬ੍ਰੇਨ ਨੇ। ਤੁਸੀਂ ਆਨਰ ਹੋ ਸਰ। ਹਾਂਜੀ ਟਵਾਣੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਆਸਟ੍ਰੇਲੀਆ ਤੋਂ ਕਾਲ ਕਰ ਰਹੇ ਹਾਂ ਜੀ। ਜੀ ਸਵਾਗਤ। ਹਾਂਜੀ ਜੋ ਵੀ ਆ ਜੰਮੂ ਕਸ਼ਮੀਰ ਦਾ ਇਹਨਾਂ ਨੇ ਇੰਡੀਆ ਵਾਲਿਆਂ ਨੇ ਕੀਤਾ ਬੜੀ ਮਾੜੀ ਤੇ ਮੰਦਭਾਗੀ ਤੇ ਕਾਲਾ ਦਿਨ ਮਨਾਇਆ, ਇਹ ਵਰਲਡ ਦੇ ਇਤਿਹਾਸ ਲਿਖਿਆ ਜਾਏਗਾ। ਰਹੀ ਗੱਲ ਇਹ ਜਿਹੜੀ ਕਿੰਨੇ 135 ਕਿੰਨੇ ਕਰੋੜ ਦੀ ਆਬਾਦੀ ਵਾਲੀ ਭੁੱਖਮਰੀ ਸੜਿਆਂਤ ਮਾਰਦੀ ਕੰਟਰੀ ਜਿਹੜੀ ਹੈ, ਇਹ ਸਾਬਤੀ ਵਰਲਡ ਦੇ ਉੱਤੇ ਕਰਨਾ ਚਾਹੁੰਦੇ ਨੇ ਕਿ ਇੱਕ ਕਮਿਊਨਿਟੀ ਨੂੰ, ਇੱਕ ਸਪੈਸ਼ਲ ਇੱਕ ਫਿਰਕੇ ਨੂੰ ਇਹਨਾਂ ਨੇ ਟਾਰਗੇਟ ਕੀਤਾ ਜੀ। ਤੇ ਟਵਾਣਾ ਜੀ, ਮੈਂ ਚਲੋ ਕਿਸੇ ਨੂੰ ਨੀ ਉਦੋਂ ਦੀ ਗੱਲ ਕਰਨੀ ਚਾਹੁੰਦਾ, ਪਰ ਵਾਰੀ ਆਪਣੀ ਵੀ ਆਈ ਹੈ ਜੀ। ਪੰਜਾਬ ਨੂੰ ਅੱਧ ਤੱਕ ਪਹਿਲਾਂ ਹੀ ਜਾੜ ਦਿੱਤਾ ਤੋਂ ਬਾਅਦ, ਮੈਂ 78 ਤੋਂ ਬਾਅਦ ਪੰਜਾਬ ਨੂੰ ਹੌਲੀ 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 ਕਰਕੇ ਮਿੱਠਾ ਜ਼ਹਿਰ ਦੇ ਦੇ ਕੇ ਮਾਰ ਦਿੱਤੀ ਸਾਡੀ ਅੱਧੀ ਜਨਰੇਸ਼ਨਾਂ ਤੇ ਜਿਹੜੀਆਂ ਰਹਿੰਦੀਆਂ ਨੇ। ਇਹਨਾਂ ਤੋਂ ਬਾਅਦ ਫਿਰ ਉਹਨਾਂ ਨੇ ਸਾਡੇ ਦੁਆਲੇ ਹੋਣਾ, ਪਾਣੀ ਪੂਣੀ ਖੋਹ ਕੇ ਸਾਰਿਆਂ ਨੂੰ ਭੁੱਖੇ ਲਿਆਉਣਾ। ਤੇ ਗੁਰੂ ਨਾਨਕ ਨੇ ਕੌਮ ਵਸਾਈ ਇੱਦਾਂ ਦੀ, ਜਿਹੜੀ ਹੁਣ ਦੇਖੋ ਬਾਹਰ ਦੀਆਂ ਕੰਟਰੀਆਂ ਚ ਅਸੀਂ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹਨਾਂ ਨੇ ਤਾਂ ਕੱਢੇ ਹੀ ਇੱਕ ਕਿਸਮ ਦਾ ਜੀ। ਥੈਂਕ ਯੂ ਜੀ, ਮਿਹਰਬਾਨੀ। ਦੇਖੋ ਪੰਜਾਬ, ਮਿਹਰਬਾਨੀ ਬਾਈ ਜੀ, ਥੈਂਕ ਯੂ ਜੀ। ਦੇਖੋ ਪੰਜਾਬ ਦੀ ਵਾਰੀ ਵਾਲੇ ਦੀ ਕੋਈ ਗੱਲ ਹੈ ਨਹੀਂ, ਪੰਜਾਬ ਦੀ ਵਾਰੀ 'ਤੇ ਚੱਲੀ ਜਾ ਰਿਹਾ ਜੋ ਕੁਛ ਹੈ, ਕਿਉਂਕਿ ਇੱਥੇ ਜਿਹੜਾ ਨਸ਼ਿਆਬ ਫੈਲਾਇਆ ਜਾ ਰਿਹਾ ਇਹ ਵੀ ਸਰਕਾਰਾਂ ਦੀ ਮਿਲੀ ਭੁਗਤ ਹੈ। ਇਹਦੇ 'ਚ ਕੇਂਦਰ ਸਰਕਾਰ, ਪੰਜਾਬ ਦੀਆਂ ਸਰਕਾਰਾਂ, ਦੋਨੇ ਤਿੰਨੇ ਪੋਲੀਟੀਕਲ ਪਾਰਟੀਆਂ, ਪਾਕਿਸਤਾਨ, ਇਹ ਤਿੰਨ ਧਿਰੀ ਅੱਤਵਾਦ ਹੈ ਜਿਹੜਾ ਕਦੇ ਟੈਰੋਰਿਜ਼ਮ ਜਾਂ ਕਦੇ ਨਸ਼ਿਆਬ ਦੇ ਰੂਪ ਦੇ ਵਿੱਚ ਪੰਜਾਬ ਨੇ ਚੱਲਿਆ। ਕਿਤੇ ਨਾ ਕਿਤੇ ਪੰਜਾਬ ਦੀ ਆਪਣੀ ਵੀ ਜਿਹੜੀ ਇਸ ਦੇ ਵਿੱਚ ਮੈਂ ਸਮਝਦਾ ਇਨਵੋਲਵਮੈਂਟ ਹੈ, ਜਿਹੜੇ ਅਸੀਂ ਪੰਜਾਬ ਪ੍ਰਤੀ ਸਮਰਪਿਤ ਨਹੀਂ ਹੋ ਰਹੇ, ਇਸੇ ਕਰਕੇ ਨਸ਼ੇ ਨੇ ਬੇਰੁਜ਼ਗਾਰੀ ਹੈ ਕਈ ਕਾਰਨ ਆ, ਪੰਜਾਬ ਹੈ ਜਿਹੜਾ ਉੱਜੜ ਰਿਹਾ, ਇਹਦੇ 'ਚ ਕੋਈ ਦੋਰਾਵਾਂ ਨਹੀਂ। ਪਰ ਦੂਸਰੇ ਪਾਸੇ ਪੰਜਾਬ ਦਾ ਪਸਾਰਾ ਵੀ ਹੈ ਜਿਹੜਾ ਪੂਰੀ ਦੁਨੀਆ 'ਚ ਹੋ ਰਿਹਾ, ਇਹਦਾ ਵੀ ਇੱਕ ਬੈਟਰ ਪੱਖ ਇਹ ਵੀ ਹੈ। ਦੂਸਰਾ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਆਉਣ ਵਾਲੇ ਸਮੇਂ 'ਚ ਬੀਜੇਪੀ ਅਕਾਲੀ ਦਲ ਦੀ ਭਾਈਵਾਲ ਸਰਕਾਰ ਵੱਡੇ ਬਹੁਮਤ ਨਾਲ ਬਣਨ ਦੇ ਅਸਾਰ ਨੇ, ਇਹਦੇ 'ਚ ਕੋਈ ਦੋਰਾਵਾਂ ਨਹੀਂ ਹੈ। ਸੋ ਇਹਦੇ 'ਚ ਇਹ ਹੈ ਕਿ ਬੀਜੇਪੀ 23 ਸੀਟਾਂ ਤੋਂ 53 'ਤੇ ਆਏਗੀ, ਅੱਧ ਦੀ ਮਾਲਕ ਬੀਜੇਪੀ ਬਣੇਗੀ ਅਕਾਲੀ ਦਲ ਦੇ ਨਾਲ, ਅਕਾਲੀ ਦਲ ਕੋਲ ਇਸ ਤੋਂ ਬਿਨਾਂ ਚਾਰਾ ਵੀ ਕੋਈ ਨਹੀਂ ਹੈ। ਸੋ ਚਰਨਵੀਰ ਰੰਧਾਵਾ ਕਹਿੰਦੇ ਜੀ, ਦੇਖੋ ਲੱਦਾਖ ਅੱਡ ਬਣਾ ਦਿੱਤਾ ਗਿਆ ਚੰਡੀਗੜ੍ਹ ਦੀ ਤਰ੍ਹਾਂ, ਯੂਨੀਅਨ ਟੈਰੀਟਰੀ, ਉੱਥੇ ਇਲੈਕਸ਼ਨ ਕਦੇ ਨਹੀਂ ਹੋਵੇਗੀ, ਗਵਰਨਰ ਜਨਰਲ ਰਹੇਗਾ ਅਤੇ ਰਾਜਪਾਲ ਰਹੇਗਾ, ਅਤੇ ਕਸ਼ਮੀਰ ਜਿਹੜਾ ਹੈਗਾ ਉਹ ਦਿੱਲੀ ਦੀ ਤਰ੍ਹਾਂ ਹੋਏਗਾ ਕਿ ਵਿਧਾਨ ਸਭਾ ਤਾਂ ਹੋਵੇਗੀ ਪਰ ਨਿਕੰਮੀ ਜੀ ਵਿਧਾਨ ਸਭਾ ਹੋਵੇਗੀ ਜਿਵੇਂ ਕੇਜਰੀਵਾਲ ਦੀ ਹੈ। ਕੇਜਰੀਵਾਲ ਵੀ ਦੇਖੋ ਉੱਦਾਂ ਕਹਿੰਦਾ ਸਟੇਟ ਨੂੰ ਆਜ਼ਾਦਾ ਨਾ ਅਧਿਕਾਰ ਦਿਓ, ਕਸ਼ਮੀਰ ਦੀ ਵਾਰੀ ਉਹ ਵੀ ਕਹਿੰਦਾ ਬਹੁਤ ਅੱਛਾ ਕੰਮ ਕਰ ਰਿਹਾ ਮੋਦੀ ਜੀ। ਇਹ ਹਾਲਾਤ ਹੈ ਇਹਨਾਂ ਲੋਕਾਂ ਦੇ, ਕਦੇ ਆਪਣੀ ਆਜ਼ਾਦੀ ਦੀ ਗੱਲ ਕਰਦਾ ਪਰ ਜਦੋਂ ਦੂਜੇ ਨੂੰ ਇਸ ਤਰ੍ਹਾਂ ਗੁਲਾਮ ਕੀਤਾ ਗਿਆ ਤਾਂ ਫਿਰ ਉਸ ਦੇ ਹੱਕ ਦੇ ਵਿੱਚ ਕੇਜਰੀਵਾਲ ਵੀ ਖੜਿਆ। ਇਹ ਡਬਲ ਸਟੈਂਡਰਡ ਨੇ ਇਹਨਾਂ ਲੋਕਾਂ ਦੇ, ਹਾਲਾਂਕਿ ਜੋਗਿੰਦਰ ਯਾਦਵ ਜਾਂ ਹੋਰਾਂ ਨੇ ਇਸ ਨੂੰ ਮੰਦਭਾਗਿਆ ਦੱਸਿਆ। ਸੋ ਕੁਛ ਵੀ ਹੋਵੇ, ਉਮੀਦ ਕਰੀਏ ਕਿ ਸਰਕਾਰਾਂ ਦੇ ਇਸ ਫੈਸਲੇ 'ਤੇ ਚੁਕੰਨੀ ਅੱਖ ਰੱਖੀਏ, ਮੀਡੀਆ ਆਪਣਾ ਕੰਮ ਇਮਾਨਦਾਰੀ ਨਾਲ ਕਰਦਾ ਰਹੇ, ਇਹ ਵੀ ਗੁਜ਼ਾਰਿਸ਼ ਕਰੀਏ, ਉਮੀਦ ਕਰੀਏ। ਸੋ ਕੱਲ੍ਹ ਫਿਰ ਮਿਲਣ ਦੇ ਵਾਅਦੇ ਨਾਲ ਮੈਂ ਆਪ ਸਭ ਸੱਜਣਾ ਤੋਂ ਇੱਥੇ ਹੀ ਆਗਿਆ ਚਾਹਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।